जस टीवी देख रहे हो तुसीं, मैं केपी सिंह तुहाडा स्वागत करदा। पंजाब सरहदी सूबा ते पंजाब दे विच दहशतगर्दां दी नज़र रहिंदी है, पर उस दहशतगर्दी दा जिहड़ा दौर पंजाब ने चलिया हैगा उस दौर दे विचों पंजाब बाहर निकल चुक्या। उस दे बावजूद पंजाब विच अलर्ट जारी हुंदे आ ते फिर सारे चुकन्ने हो जांदे आ। जदों फौज मुखी बिपिन रावत बयान देन, उस तों बाद कुछ दिनां बाद ही इह अलर्ट जारी हो जावे ते फिर सवाल पुछना पैंदा, किस दे निशाने ते आ पंजाब। अलर्ट ते पंजाब, आज बहस क्यों कर रहे हैं? इस अगर बहस कर रहे हैं जिन्हें बिंदुओं से चर्चा करा कि तुम्हें बिंदु दस दिए। अलर्ट ते पंजाब है, जैश मुहम्मद के 5 से 7 दहशतगर्दों के पंजाब में दाखिल होने का खदशा जताया जा रहा है। सूबे की सुरक्षा एजेंसियां अलर्ट से कीतियां गई, अधिकारिक तौर पर बयान तो परहेज किया जा रहा है। फौज मुखी बिपिन रावत पंजाब में दहशतगर्दी के मुड़ उभरन का खदशा पहले ही जता चुके हैं। तो क्लास का एक प्रोग्राम सेगा, उस वे संबोधन किया। क्लास का मतलब सेंटर फॉर लैंड एंड वारफेयर स्टडीज़। उस प्रोग्राम में संबोधन दौरान सूबे के हालात बिगड़न का एक बयान दिता गया सीगा। तो उस तो बाद नाभा ते पठानकोट वी आई फौज मुखी इत्थे भी उन्होंने सूबे के हालातों चौकसी बारे अपने बयान नूं कुछ कुछ दोहराया। पठानकोट विच इस तो अलावा गड्डी खो के फरार हुए 4 शक्कियां की कोई सूह नहीं मिली, ये भी उन्हें लिंक जोड़िया जा रहा। पर सवाल यह कि लिंक जुड़ेगा किवें? बंदूक की नोक से माधोपुर गड्डी खोह च कामयाब हुए 4 शक्की पता नहीं कित्थे है, सुरक्षा एजेंसियां लगिया हुई लभन में। बॉर्डर सील किए गए हैं, चप्पे चप्पे से छानबीन की जा रही है। कैप्टन अमरिंदर सिंह ने भी सुरक्षा संबंधी मामलों में एक वड्डा बयान दिता। एक फंक्शन के उन्होंने कहा फौज के कामकाज में सियासी दखल बंद होवे। एक साबका फौजी कह रहा, कैप्टन अमरिंदर सिंह कह रहे, जिहड़े मुख्यमंत्री भी ने उन्होंने समझ हैगी है कि सियासत ते फौज किवें काम करती हैगी है। तो इस सब के विचाले असी पहला वो बयान सुना के फौज मुखी बिपिन रावत के नाभा से पठानकोट दिते गए, क्योंकि पंजाब की सरजमी से दिते बयान बहुत अहमियत रखते हैं। देखो, सतर्क रहने की जरूरत है। मैंने सिर्फ ये नहीं बोला कि सिर्फ पंजाब में ही हो रहा है, पंजाब का तो खैर मैं आपको कहना चाहता हूं कि एक्चुअली मिशन 2020 अनाउंस कर दिया गया है, लेकिन ये कहना कि ये नॉर्थ ईस्ट वगैरह में भी नहीं हो सकता है, ये हो सकता है। नो, आई थिंक द यूनियन गवर्नमेंट इज टेकिंग फुल एक्शन अगेंस्ट दिस। वी आर फुली अवेयर ऑफ व्हाट इज हैपनिंग, एंड आई थिंक पर्टिकुलरली द चीफ मिनिस्टर इन द स्टेट ऑफ पंजाब इज पर्टिकुलरली कंसर्न अबाउट दिस, एंड ही इज टेकिंग वेरी direct action to ensure that this kind of violence does not again spread in the state of Punjab. State of Punjab, let me tell you, the population, the people themselves did not allow violence to spread. They are the ones who actually, you know, quelled the insurgency, and I think they will not allow this to happen. So while people will attempt, but the people, the you know, outsiders will attempt, but the people are very strong and they will not allow this kind of thing to happen. पंजाब के लोग बड़े चुकन्ने है कि पंजाब के लोग बड़े होशियार है कि पर जिहड़े बाहरी ताकत है पंजाब को परेशान कर सकती है। फौज मुखी बिपिन रावत यह गल कह रहे हैं कि असी एक सवाल पूछांगे, सवाल असी यह पूछांगे आर्मी चीफ के बयान तो बाद पंजाब में दहशतगर्दी अलर्ट के मायने की है कि असं चर्चा करांगे। खास पैनल साडा मौजूद है, उन्होंने तारुफ करा रहे हैं विक्रमजीत सिंह सीनियर पत्रकार ने। इन्हों समझ हैगी है पूरी कि सियासत किस तरीके काम करती है, तो सुरक्षा एजेंसियां किस तरीके काम करती है, क्योंकि जम्मू कश्मीर की सियासत भी चंगी तरह समझते हैं, उत्थों की सुरक्षा एजेंसियां किस तरीके काम करती हैं उसमें भी चंगी तरह समझते हैं, तो पंजाब बारे तो चंगी तरह जानते हैं क्योंकि पंजाब के रहने वाले हैं। विक्रमजीत सिंह, तुहाडा बहुत स्वागत है। ब्रिगेडियर के एस कालो ये डिफेंस एक्सपर्ट के तौर पर साडे नाल इत्थे मौजूद रहण के ये खुद फौज में रहे हैं, तो इन्हों पता है कि फौज की ताकत की है, तो सियासत की ताकत होंगी की है, तो दोनों में मुकाबला है की है। कालो साहब, तुहाडा बहुत स्वागत है। डॉक्टर मेजर ए पी सुनवारिया भारतीय जनता पार्टी की बैकग्राउंड हैगी, भारतीय जनता पार्टी से बुला रहे हैं, पर यह खुद इस सरहदा पर आ जी ड्यूटी निभा चुके हैं, तो इन्हों को समझने की कोशिश करा कि सरहद से सियासत आपस में टकरा जाता है ज आपस में दोस्ती है। सुनवारी साहब, तुहाडा बहुत स्वागत है। डॉक्टर गुरप्रीत संधु कांग्रेस तो ने इतने पहुँचे नहीं गए, उन्होंने कोई काम पै गया, सुनेहा आ गया, वो आए नहीं गए, तो चलो नहीं भी आए तो भी उन्होंने स्वागत है। मनजिंदर सिंह सिद्धू ये आम आदमी पार्टी के यूथ विंग संभालते हैं, तो मनजिंदर सिंह सिद्धू समझने की कोशिश करा कि एक नौजवान की सोचता तो आम आदमी पार्टी की सोचती है, क्योंकि आम आदमी पार्टी कहती है कि पंजाब में ये रवायती पार्टियां वंडन की ताकत के लगिया हुई। मनजिंदर सिंह सिद्धू, तुहाडा बहुत स्वागत है। सब तो पहला सवाल विक्रमजीत सिंह तुहानूं करना चाहूँगा। विक्रमजीत सिंह, आर्मी चीफ इत्थे आउंदे आ, आर्मी चीफ बयान दिंदे आ, उस तो पहला क्लास एक प्रोग्राम में बयान दिंदे आ, कुछ दिन बीतते हैं तो पंजाब दे विच अलर्ट जारी हो जाता, इन्हां दा आपस में कोई कनैक्शन है जां नहीं? पहली गल तो आर्मी चीफ का जिहड़ी स्टेटमेंट दिल्ली क्लॉज में दी है और जो इन्होंने सबसीक्वेंटली पठानकोट में बदल गई है, काफ़ी बदलाव आया। उन्होंने अपनी सैकेंड स्टेटमेंट जी 12 तरीक में दी वाटर डाउन की है, और पहली स्टेटमेंट उन्होंने ये कहा कि पंजाब थ्रेट हैगा, अगर असी एक्शन ना लवेंगे तो बड़ा इट मे बी टू लेट।
सो उन्होंने बड़ी एक ग्रेव लेवल ऑफ थ्रेट पंजाब ते उन्होंने रेज किया। 12 तरीक तक जनरल रावत ने अपनी स्टेटमेंट बदलती, उन्होंने कहा कि सानू, मैं नहीं कह रहा कि कोई इन्ना बड़ा थ्रेट है, पर सानू अलर्ट रहना। 9-10 दिन की हो गया दिल्ली में बयान होर पठानकोट होर। मैं लग दूजी गल, जनरल रावत ने पठानकोट सैकंड बयान जोड़ा किया उन्होंने पंजाब के चीफ मिनिस्टर की भी तारीफ की है कि बड़े केपेबल ने, बड़ी स्ट्रोंगली फेस कर रहे हैं, गवर्नमेंट ऑफ इंडिया भी फेस कर रही है। सो मैं लगता कित ना कि इन्हों जनरल रावत इंटरनली कहा गया कि तुम इन्ना जरा पंजाब उपर एक टेररिज्म की शैडो जी पाती है, तारीफ की बयान भी होंगे वो कहते हैं फौज के सियासी दखलंदाजी हो रही है, क्योंकि आई थिंक पंजाब के सीएम इज अनहैपी के पंजाब उपर तुसी इन्ना टेररिज्म का थ्रेट का इशू प्ले करता, क्योंकि ये होएगा कि यह पोलिटिकल पोलराइजेशन होएगी, क्योंकि जनरल रावत कह रहे ना लोगों को भी अलर्ट रहना चाहिए कि तुसी रिमेंबर करो कि पंजाब के टेररिज्म के डे सीगे। सो अज कांग्रेस की जी वोट बैंक है वह काफ़ी इन्हों हिंदू वोट बैंक सपोर्ट किया ओवर टेररिज्म थ्रेट इन द लास्ट असेंबली इलेक्शन। ये पोलिटिकल अलर्ट है, देखो इलेक्शन भी आ रही है लोकसभा की 2019 में, और दूजी साइड बाबरी मस्जिद राम मंदिर की भी इशू बड़ा रेज कर रहे हैं बीजेपी के जो लीडर्स ने। सो एक पोलराइजेशन नंबर वन पार्टी है जो पोलराइजेशन अटैम्प्ट करती है फॉर पोलिटिकल गेम्स, और जनरल रावत अनफॉर्चुनेटली कितना कितने जनरल रावत भी ये गेम विच प्ले कर रहे हैं। मैं आ रहा वापस आऊंगा, विक्रम बताऊँ मैं जरिए पिछन वर गया तुम पोलराइजेशन की नीति अपना रहे हो, पंजाब थोड़े तो बाहर सेगा हूँ पंजाब इस घड़ीस रहे हो तो वरतों तुम फौज की कर रहे हो तो इल्जाम है। के पी जी मैं उम्मीद कर रहा है कि विक्रम जी जी एक एक्सपर्ट के नाते इतने आऊंगे, पर इन्होंने तो मेरे ख्याल से वो पोलिटिकल स्टेटमेंट देता जिसे बुलारे भी नहीं देंगे कि जी बीजेपी पार्टी जी है वो पोलराइजेशन में बिलीव करती है। मैं आप जी का ध्यान दिलाना चाहता कि असी इसी डिबेट इसी चैनल पर एक डिबेट की कुछ हफ्ता पहले कश्मीर के उत्ते के पी जी जदों जदों कश्मीर में टेररिज्म जिहड़े फैलाने वाली ताकत ने जिहड़ी विदेशी ताकत हिंदुस्तान नूं तोड़न भारत वर्ष नूं तोड़न की कोशिश करते उन्होंने गला जो दबादी है पोलिटिकल पार्सी दैट आर्म्ड फोर्सिज अंडर द गाइडेंस ऑफ पोलिटिकल लीडरशिप वो की करता है कि फिर वो पंजाब विच नीचे आके कोशिश करता है। हुण पंजाब विच की है कि उन्होंने सॉफ्ट टारगेट मिल गया, एक इदा इजा की सरकार उत्थे चल रही है जिथे ना कोई नीति है ना तो कोई नीयत है उन्हां दी उहदे करन दे वास्ते। देखो टेररिज्म किते नीति नीयत है नी की पंजाब सरकार दी, मैं पंजाब सरकार दी नीति नहीं है। मैं ये कहना चाहता कि टेररिज्म या दहशतगर्दी किसी हालत में जब तक लोकल सपोर्ट नहीं होगा वो अंदर नहीं आगे जाके डेवलप कर सकते। तुम पंजाब दे लोकां बारे कह रहे हो, फिर जिहड़ी सरकार तुसीं इल्जाम लाइए काम नहीं करदी उह सरकार तुहाडे ते कह रही है सियासी दखलंदाजी करदे हो तुसीं। देखो ना सुनवाई साहब, देखो असीं काम दी गल दूसरी इहदे जो बॉर्डर दी गल हो रही है जिथे टेररिज्म अंदर आ रहा है दहशतगर्दी अंदर आ रहे ने वो आर्म्ड फोर्सेस इक्वली उहनूं कॉम्पीटेंट है उहनूं रोकण वास्ते। हुण जनरल बीपी ने दस्सिया कि अलर्ट करना, ठीक अलर्ट कीता तुसीं ब्रिगेडियर कालो। मैं ब्रेक लैनी, ब्रेक तो पहला मैं एक सवाल ब्रिगेडियर कालो तुहाडे तों जरूर लैना चाहूंगा। आर्मी चीफ के बयान से भी असी सियासी टीका टिप्पणी करते पे हैं कि सियासत उपरेत बयान है, आर्मी चीफ देंदे बयान यहो जे सियासत उपरेत? मैं अपने 35 साल के लंबे तजर्बे वह भी मोस्ट ऑफ द टाइम जड़ा सी मैं जम्मू कश्मीर पंजाब के बॉर्डर से बहुत घट पंजाब बताया। मैं कोई भी ऐसा सेना मुखी नहीं देखा जे मैं जिन्हें कोई इस किस्म का बयान सियासी सियासत उपरेत बयान दिता हो। सियासत तो प्रेरित इसलिए वास्ते क्योंकि एक इंटेलिजेंस इनपुट जो है आर्मी की एक बहुत छोटा जहा हिस्सा है, ये टोटल बड़िया बड़िया 18 एजेंसियां उहदे विच एन आई ए होर कर दिया कर दिया, उत्थे देखो NSA हैगा, इत्थे फिर जाके होम मिनिस्ट्री आ जाती है, पूरी डिफेंस मिनिस्ट्री। तो इस वास्ते कोई इनपुट्स अगर मिलती है तो उन्होंने अपने वास्ते इस्तेमाल करे फौज की हो रहा लाइन ऑफ कंट्रोल से कि होया संजवान अटैक होया उस बाद उत्ते कार्रवाई हुई प्रोटेक्शन टू सेफ गार्ड द नैशनल इंटैग्रिटी
ਜਿਹੜੀ ਇਨਪੁਟ ਹੁੰਦੀ ਹੈ, ਮੈਂ ਥੋੜ੍ਹਾ ਸਮਝਣਾ ਚਾਹੁੰਦਾ ਕਾਲੋ ਸਾਹਿਬ, ਜਿਹੜੀ ਇਨਪੁਟ ਹੁੰਦੀ ਹੈ ਉਹ ਫੌਜ ਮੁਖੀ ਨੇ ਦੱਸਣੀ ਹੁੰਦੀ ਹੈ ਜਾਂ ਹੋਮ ਮਿਨਿਸਟਰੀ ਨੇ ਦੱਸਣੀ? ਨਹੀਂ ਨਹੀਂ, ਦੇਖੋ ਇਹ ਤਾਂ ਬੜੀ, ਮੈਂ ਸੋਚਦਾ ਫੌਜ ਦੇ ਕੋਲ ਜਿਹੜੀ ਇਨਪੁਟ ਹੈ ਕੰਸਰਨਿੰਗ ਦੀ ਬਾਰਡਰਸ, ਕੰਸਰਨਿੰਗ ਦੀ ਪ੍ਰੋਕਸੀ ਵਾਰ ਜਿਹੜਾ ਹੋ ਰਿਹਾ ਇੱਥੇ, ਤਾਂ ਪੂਰਾ ਹੋਮ ਮਿਨਿਸਟਰੀ ਦਾ ਪੰਜਾਬ 'ਚ ਹੁਣ BSF ਲੱਗੀ ਹੈ, ਪੈਰਾਮਿਲਟਰੀ ਬਾਕੀ ਹੈਗੀਆਂ ਨੇ, ਇੱਥੇ ਤੇ ਕੋਆਰਡੀਨੇਸ਼ਨ ਪਹਿਲਾਂ ਵੀ ਜ਼ੋਰ ਦਿੱਤਾ ਗਿਆ ਸੀ ਜਦੋਂ ਕਿ ਦੀਨਾਨਗਰ। ਮੇਰਾ ਸਵਾਲ ਹੋਰ ਸੀਗਾ, ਮੈਨੂੰ ਥੋੜਾ ਸਮਝਾ ਦਿਓ, ਮੈਂ ਥੋੜਾ ਜਿਹਾ ਸਮਝਣਾ ਚਾਹੁੰਦਾ। ਹਾਂਜੀ, ਫੌਜ ਮੁਖੀ ਨੂੰ ਇਹ ਬਿਆਨ ਦੇਣਾ ਚਾਹੀਦਾ? ਬਿਲਕੁਲ ਨਹੀਂ ਦੇਣਾ ਚਾਹੀਦਾ। ਇਹ ਖਾਮਖਾ ਇਹੋ ਜਿਹਾ ਮਾਹੌਲ ਪੈਦਾ ਕਰ ਰਹੇ ਨੇ ਕਿ ਨੌਜਵਾਨ ਪੀੜ੍ਹੀ ਜਿਹੜਾ ਕਿ ਨਹੀਂ ਵੀ ਇਸ ਪਾਸੇ ਜਾਣਾ ਚਾਹੁੰਦਾ ਉਹ ਵੀ ਪ੍ਰਭਾਵਿਤ ਹੋਵੇ। ਜਾਣ ਬੁੱਝ ਕੇ ਬਿਆਨ ਦਿੱਤਾ ਜਾ ਰਿਹਾ ਮੁਖੀ ਜਿਹੜਾ ਬਿਆਨ ਦੇ ਰਹੇ ਸਿਆਸਤ ਤੋਂ ਪ੍ਰੇਰਿਤ ਹੈਗਾ, ਇੱਥੇ ਪੈਨਲ ਦੇ ਵਿੱਚ ਇਹ ਗੱਲ ਚੱਲ ਰਹੀ ਹੈ, ਚਰਚਾ ਚੱਲ ਰਹੀ ਹੈ। ਮੈਂ ਆ ਰਿਹਾ ਬ੍ਰਿਗੇਡੀਅਰ ਕੱਲ੍ਹ ਆ ਰਿਹਾ, ਇਹ ਕਹਿ ਰਿਹਾ ਇਸਦੇ ਪਿੱਛੇ ਕੋਈ ਹੱਥ ਹੈਗਾ। ਅਸੀਂ ਤਾਂ ਇੱਕੋ ਸਵਾਲ ਪੁੱਛਾਂਗੇ, ਪੰਜਾਬ ਦੇ ਵਿੱਚ ਹਾਲਾਤ ਵਿਗਾੜਨ ਦੇ ਪਿੱਛੇ ਕਿਸ ਦਾ ਹੱਥ ਹੈਗਾ ਜਾਂ ਨਹੀਂ ਹੈਗਾ, ਜਾਂ ਕਿਸ ਦੇ ਨਿਸ਼ਾਨੇ 'ਤੇ ਹੈਗਾ ਪੰਜਾਬ, ਇਹ ਅਲਰਟ ਕਿਉਂ ਜਾਰੀ ਹੁੰਦੇ ਆ, ਪੰਜਾਬ ਨੂੰ ਕਿਉਂ ਦੱਸਿਆ ਜਾਂਦਾ ਕਿ ਤੈਨੂੰ ਖਤਰਾ ਹੈਗਾ? ਬ੍ਰੇਕ ਤੋਂ ਵਾਪਸ ਆ ਕੇ ਫਿਰ ਪੁੱਛਾਂਗੇ। ਆਰਮੀ ਚੀਫ ਦੇ ਬਿਆਨ ਤੋਂ ਬਾਅਦ ਪੰਜਾਬ ਵਿੱਚ ਦਹਿਸ਼ਤਗਰਦੀ ਅਲਰਟ ਦੇ ਮਾਇਨੇ ਕੀ ਹੈ? ਬ੍ਰਿਗੇਡੀਅਰ ਕਾਲਿਓ, ਪਹਿਲਾਂ ਤੁਸੀਂ ਆਪਣੀ ਗੱਲ ਪੂਰੀ ਕਰ ਲਓ, ਫਿਰ ਮੈਂ ਆਮ ਆਦਮੀ ਪਾਰਟੀ ਨੁਮਾਇੰਦੇ ਕੋਲ। ਮੈਂ ਇਹ ਦੱਸਣਾ ਚਾਹੁੰਦਾ ਕਿ ਲਾਅ ਐਂਡ ਆਰਡਰ ਮੇਨਟੇਨੈਂਸ ਜੋ ਹੈ ਉਹ ਜ਼ਿੰਮੇਵਾਰੀ ਸਟੇਟ ਗਵਰਨਮੈਂਟ ਦੀ ਹੁੰਦੀ ਹੈ। ਭਾਵੇਂ ਕੋਈ ਵਾਰਦਾਤ ਜਲੰਧਰ ਹੋਈਏ, ਕਿਸੇ ਕਾਲਜ ਇੰਸਟੀਚਿਊਟ 'ਚ ਹੋਈਏ, ਭਾਵੇਂ ਪਟਿਆਲੇ ਹੋਈਏ, ਉਹਦੀ ਦੇਖ ਰੇਖ ਜਾਂ ਕੋਈ ਲਿੰਕ ਹੈ ਵੀ ਹੈ ਜੰਮੂ ਕਸ਼ਮੀਰ 'ਚ ਅਤੇ ਬਾਕੀ ਏਜੰਸੀਆਂ ਹੈਗੀਆਂ ਨੇ, ਮਗਰ ਲਾਅ ਐਂਡ ਆਰਡਰ 'ਚ ਸਟੇਟ ਦਾ ਚੀਫ ਮਿਨਿਸਟਰ ਬਿਆਨ ਦੇਵੇ, ਕਿਉਂਕਿ ਲੋਕਲ ਉਹ ਰਿਪ੍ਰਜੈਂਟੇਟਿਵ ਹੈ। ਬ੍ਰਿਗੇਡੀਅਰ ਕਾਲਿਓ, ਤੁਸੀਂ ਕਹਿ ਰਹੇ ਹੋ ਸਟੇਟ ਸਬਜੈਕਟ ਲਾਅ ਐਂਡ ਆਰਡਰ, ਪਰ ਜਦੋਂ ਫੌਜ ਮੁਖੀ ਇਹ ਗੱਲ ਕਹਿੰਦੇ ਆ ਕਿ ਬਾਹਰੀ ਤਾਕਤਾਂ ਸਾਨੂੰ ਪਰੇਸ਼ਾਨ ਕਰ ਸਕਦੀਆਂ ਪੰਜਾਬ ਨੂੰ, ਉਹਦਾ ਮਤਲਬ ਕੀ ਹੈਗਾ? ਫੌਜ ਮੁਖੀ ਨੂੰ ਸਟੇਟਮੈਂਟ ਦੇਣੀ ਚਾਹੀਦੀ ਸੀ ਕਿ ਨਹੀਂ ਦੇਣੀ? ਨਹੀਂ, ਬਿਲਕੁਲ ਨਹੀਂ ਦੇਣੀ ਚਾਹੀਦੀ। ਬਾਹਰੀ ਤਾਕਤਾਂ ਹੀ ਸ਼ੁਡ ਕੀਪ ਦੈਟ, ਉਹਦੇ ਕੋਲ ਇਨਪੁਟਸ ਹੈਗੀਆਂ ਨੇ, ਆਪਣੇ ਅਪਲਾਈ ਕਰੇ, ਆਪਣੇ ਸੇਫਗਾਰਡ ਕਰੇ, ਪਲੱਗ ਦੀ ਲੂਪ ਹੋਲਸ ਉਹ ਹੈਗੀਆਂ ਨੇ ਤਾਂ ਦੇ ਅੱਗੇ ਡਿਫੈਂਸ ਮਿਨਿਸਟਰ ਦੇ ਥਰੂ ਆਪੇ ਪਹੁੰਚੇਗੀ। ਮਗਰ ਪੰਜਾਬ ਦੇ ਵਿੱਚ ਐਸੇ ਬਾਰ ਬਾਰ ਜਾ ਕੇ ਪਬਲਿਕ ਦੇ ਵਿੱਚ ਬਿਆਨ ਦੇਣਾ, ਤੇ ਜਿਹੜੇ ਲੜਕੇ ਕੋ ਜਿਹੜੇ ਕੋ ਬੱਚੇ ਨਹੀਂ ਵੀ, ਕਿਉਂਕਿ ਜੋ ਹਾਲਤ ਹੋਈ ਹੈ, ਤੁਸੀਂ ਕਹਿ ਰਹੇ ਹੋ ਕਿ ਪੰਜਾਬ ਦੀ ਜਵਾਨੀ ਨੂੰ ਡਰਾਇਆ ਜਾ ਰਿਹਾ? ਬਿਲਕੁਲ, ਪੰਜਾਬੀ ਬੱਚੇ ਜਿਹੜੇ ਨੇ ਉਹ ਮਹਿਸੂਸ ਕਰਦੇ ਨੇ, ਉਹ ਮਹਿਸੂਸ ਕਰਦੇ ਨੇ ਕਿ ਇਹ ਵੀ ਕੰਮ ਹੋ ਸਕਦਾ। ਮਨਜਿੰਦਰ ਸਿੱਧੂ, ਤੁਸੀਂ ਯੂਥ ਨੂੰ ਰਿਪ੍ਰੈਜ਼ੈਂਟ ਕਰਦੇ ਹੋ, ਇੱਥੇ ਇਹ ਗੱਲ ਕਹਿ ਰਹੇ ਆ ਕਿ ਜੇ ਫੌਜ ਮੁਖੀ ਇਹ ਬਿਆਨ ਦਿੰਦੇ ਆ ਤਾਂ ਪੰਜਾਬ ਦੀ ਜਵਾਨੀ ਨੂੰ ਡਰਾਉਣ ਵਾਲੇ ਬਿਆਨ ਹੈ। ਬਿਲਕੁਲ ਠੀਕ ਹੈ ਜੀ, ਕਿਉਂਕਿ ਜੇਕਰ ਫੌਜ ਦੇ ਮੁਖੀ ਕੋਲ ਇੱਦਾਂ ਦੀ ਕੋਈ ਰਿਪੋਰਟ ਹੈਗੀ ਸੀ ਕਿ ਕੁਝ ਟੈਰਰਿਸਟ ਜਿਹੜੇ ਆ ਉਹ ਭਾਰਤ ਦੇ ਵਿੱਚ ਦਾਖਲ ਹੋ ਸਕਦੇ ਆ, ਅਤੇ ਜੇ ਉਹ ਇਹ ਬਿਆਨ ਬਿਲਕੁਲ ਪਬਲਿਕ ਦੇ ਵਿੱਚ ਖੁੱਲ੍ਹਮ ਖੁੱਲ੍ਹਾ ਦੇ ਦਿੰਦੇ ਆ, ਤਾਂ ਇਸ ਦਾ ਮਤਲਬ ਇਹ ਵੀ ਆ ਕਿ ਅਸੀਂ ਅੱਤਵਾਦੀਆਂ ਨੂੰ ਪਹਿਲਾਂ ਹੀ ਦੱਸ ਰਹੇ ਹਾਂ ਕਿ ਸਾਨੂੰ ਤੁਹਾਡੀ ਜਾਣਕਾਰੀ ਆ, ਤੁਸੀਂ ਸਾਡੇ ਭਾਰਤ ਦੇ ਵਿੱਚ ਆ ਰਹੇ ਹੋ। ਦੂਜੀ ਗੱਲ, ਇੱਥੇ ਸਵਾਲੀਆ ਨਿਸ਼ਾਨ ਖੜਾ ਹੁੰਦਾ ਹੈ ਕਿ ਜੇਕਰ ਫੌਜ ਦੇ ਚੀਫ ਨੂੰ ਪਹਿਲਾਂ ਪਤਾ ਸੀ ਕਿ ਇਹ ਜਿਹੜੀ ਆ ਐਕਟੀਵਿਟੀ ਇੱਥੇ ਹੋ ਸਕਦੀ ਹੈ, ਫਿਰ ਤੁਸੀਂ ਕਹਿੰਦੇ ਹੋ ਦੱਸਦੇ ਕੁਛ ਨਹੀਂ, ਜੇ ਦੱਸਦਾ ਹੁਣ ਕਹਿੰਦੇ ਅੱਤਵਾਦੀਆਂ ਨੂੰ ਪਹਿਲਾਂ ਅਲਰਟ ਕਰਤਾ, ਤੁਸੀਂ ਪੋਲੀਟੀਕਲ ਸਟੇਟਮੈਂਟ ਨਾ ਦਿਓ। ਨਹੀਂ, ਪੋਲੀਟੀਕਲ ਸਟੇਟਮੈਂਟ ਨਹੀਂ ਜੀ, ਜੇ ਇਹਨਾਂ ਨੂੰ ਪਤਾ ਸੀ ਵੀ ਇਹ ਆ ਸਕਦੇ ਆ, ਜੇ ਫੌਜ ਮੁਖੀ ਬਿਆਨ ਦਿੰਦੇ ਆ ਉਸ ਤੋਂ ਬਾਅਦ ਪਠਾਨਕੋਟ 'ਚ ਇੱਕ ਕਾਰ ਉੱਥੇ ਲੁੱਟੀ ਜਾਂਦੀ ਹੈ, ਉਹਦਾ ਕੋਈ ਕਨੈਕਸ਼ਨ ਹੈ ਜਾਂ ਨਹੀਂ ਹੈ? ਮੈਂ ਕਹਿੰਦਾ ਬਿਲਕੁਲ ਹੈਗਾ ਹੈ। ਤੁਹਾਡੀ ਪਾਰਟੀ ਕੀ ਸੋਚਦੀ? ਨਹੀਂ ਨਹੀਂ ਜੀ, ਬਿਲਕੁਲ ਹੈਗਾ ਹੈ। ਜੇਕਰ ਇਹਨਾਂ ਨੂੰ ਪਤਾ ਸੀ, ਫਿਰ ਇਹਨਾਂ ਦੀ ਜਿਹੜੀ ਏਜੰਸੀ ਨੇ ਚੀਫ ਨੂੰ ਇਹ ਰਿਪੋਰਟ ਦਿੱਤੀ ਸੀ, ਉਹਨਾਂ ਨੇ ਉਦੋਂ ਹੀ ਕੰਟਰੋਲ ਕਿਉਂ ਨਹੀਂ ਕੀਤਾ ਜਦੋਂ ਉਹ ਸਾਡੀ ਜਿਹੜੀ ਸੀਮਾ ਉਹਦੇ ਵਿੱਚ ਦਾਖਲ ਹੋ ਰਹੇ ਸੀ? ਦੂਸਰੀ ਗੱਲ, ਜੇਕਰ ਇਹਨਾਂ ਨੇ ਕੋਈ ਸਿਆਸੀ ਬਿਆਨ ਦਿੱਤਾ ਹੈ ਕਹਿ ਲਿਆ ਜਾਵੇ, ਤਾਂ ਫਿਰ ਇਹਨਾਂ ਨੂੰ ਅਜਿਹਾ ਜਿਹੜਾ ਉਹ ਨਹੀਂ ਕਰਨਾ ਚਾਹੀਦਾ, ਕਿਉਂਕਿ ਆਈ ਵਾਰੀ ਪੰਜਾਬ ਦੇ ਵਿੱਚ ਅਲਰਟ ਉਦੋਂ ਹੀ ਕਿਉਂ ਜਾਰੀ ਹੁੰਦਾ ਹੈ ਜਦੋਂ ਚੋਣਾਂ ਨੇੜੇ ਆ ਜਾਂਦੀਆਂ ਨੇ। ਸੋ ਪਹਿਲਾਂ ਵੀ ਤੁਸੀਂ ਵੇਖੋ ਜਾਂ ਜਦੋਂ ਸਰਕਾਰਾਂ ਫੇਲ ਹੋ ਰਹੀਆਂ ਹੁੰਦੀਆਂ ਨੇ ਉਦੋਂ ਅਜਿਹੇ ਬਿਆਨ ਆਉਂਦੇ ਨੇ, ਚਾਹੇ ਉਹ ਜਦੋਂ ਪਹਿਲਾਂ ਮਾਧੋਪੁਰ ਦੇ ਵਿੱਚ ਪਹਿਲਾਂ ਵੀ ਟੈਰਰਿਸਟ ਐਕਟੀਵਿਟੀ ਹੋਈ ਸੀ ਉਦੋਂ ਵੀ ਤੁਸੀਂ ਵੇਖੋ ਪੰਜਾਬ ਦੇ ਮਸਲੇ ਕਿੱਡੇ ਭਖਵੇਂ ਸੀ, ਉਦੋਂ ਵੀ ਇਹ ਅਲਰਟ ਜਾਰੀ ਹੋ ਗਿਆ। ਅਤੇ ਅੱਜ ਲੱਗਦਾ ਕਿ ਪੰਜਾਬ ਦੇ ਮੁੱਦਿਆਂ ਨੂੰ ਸਾਬੋਟਾਜ ਕਰਨ ਲਈ ਸਭ ਕੁਝ ਕੀਤਾ ਜਾ ਰਿਹਾ। ਬਿਲਕੁਲ ਵਿਕਰਮਜੀਤ, ਆਈ ਥਿੰਕ ਇਹਦੇ ਵਿੱਚ ਇੱਕ ਬੜਾ ਇੰਪੋਰਟੈਂਟ ਜਨਰਲ ਰਾਵਤ ਦੀ ਸਟੇਟਮੈਂਟ ਦੇਖੋ, ਉਹਨਾਂ ਨੇ ਰਿਪੀਟਡ ਰੈਫਰੈਂਸ SFS ਸਿਕਸ ਫੋਰ ਜਸਟਿਸ ਐਂਡ 2020 ਰੈਫਰੈਂਡਮ ਦੇ ਪੁਆਇੰਟ ਆਊਟ ਕੀਤਾ। 2020 ਰੈਫਰੈਂਡਮ ਟ੍ਰਫੈਲਗਰ ਸਕੁਏਅਰ ਨੇ ਰੈਲੀ ਕੀਤੀ, ਉਹ ਫੇਲੀਅਰ ਰਹੀ, ਬੰਦੇ ਵੀ ਨਹੀਂ ਜ਼ਿਆਦਾ ਇਕੱਠੇ ਹੋਏ। ਪੰਜਾਬ ਵਿੱਚ ਕੋਈ ਜ਼ਿਆਦਾ ਇੰਟਰਸਟ ਨਹੀਂ 2020 ਰੈਫਰੈਂਡਮ ਵਿੱਚ, ਬਟ ਇੱਕ ਆਰਮੀ ਚੀਫ ਪਬਲਿਕ ਲੈਵਲ 'ਤੇ ਜਾ ਕੇ ਉਹਨੂੰ ਗੱਲ ਕਰੇ ਤਾਂ ਉਹ SFS ਔਰ 2020 ਰੈਫਰੈਂਡਮ ਨੂੰ ਇੱਕ ਲੈਜਿਟਮਸੀ ਦਿੱਤੀ ਉਹਨਾਂ ਨੇ, ਆਰਮੀ ਚੀਫ ਨੇ। ਔਰ ਮੈਨੂੰ ਲੱਗਦਾ ਸਭ ਤੋਂ ਹੈਪੀ, ਸਭ ਤੋਂ ਖੁਸ਼ ਲੱਗਦਾ ਕਿ SFJ ਬਾਰੇ ਜਾਣਬੁੱਝ ਕੇ ਗੱਲ ਕੀਤੀ ਜਾ ਰਹੀ ਹੈ। ਬਿਲਕੁਲ ਜਾਣਬੁੱਝ, ਔਰ ਕਿਉਂ? ਮੇਰੀ ਇਹ ਰੀਜ਼ਨਿੰਗ ਹੈਗੀ ਕਿ ਕਿਤੇ ਨਾ ਕਿਤੇ BJP ਗਵਰਨਮੈਂਟ ਨੂੰ ਜਿਹੜਾ ਕਰਤਾਰਪੁਰ ਸਾਹਿਬ ਕੋਰੀਡੋਰ ਖੋਲ੍ਹਣ ਦੀ ਗੱਲ ਹੈ ਉਹਦੇ ਨਾਲ ਉਹ ਖੁਸ਼ ਨਹੀਂ ਹੈਗੇ, ਔਰ ਉਹ ਇਹ ਪਹਿਲਾਂ ਹੀ ਟੈਰਰਿਜ਼ਮ ਦਾ ਸਪੈਕਟਰ ਰੇਜ਼ ਕਰ ਰਹੇ ਨੇ।
खालिस्तान 2020 SFS के सारा कुछ करतारपुर लांघे ना जुड़ा हुआ सारा कुछ नहीं बट मेजर रीजन के जब वो गल आएगी इन्होंने बीजेपी ने डायरेक्टली नो नहीं करेंगे करतारपुर साहब नु वो डायरेक्टली नो नहीं करेंगे पर ये डाइवर्शनरी टैक्टिक्स यूज करके कि पंजाब में खालिस्तान का बड़ा खतरा है कोरिडोर खोल गया तो आम समगलिंग हो जूगी टिखाड़कू आ जाएंगे बड़ा रौला पै जाएगा ये करतारपुर साहब नु पहला ही खत्म करने की कोशिश कर रहे हैं कि जब टाइम आएगा वो कहेंगे असी की करिए ये हो जूगा वो हो जूगा डायरेक्टली बीजेपी नो नहीं करेगी करतारपुर साहब नु पर इन्हों का एजेंडा और मोटिव करतारपुर साहब नू न्यूट्रलाइज करन दा है और ये अज तो ही इन्होंने शुरू करता अगर तुसी देखो मिनिस्ट्री ऑफ फॉरन अफेयरस और जिहड़ी गवर्नमेंट ऑफ इंडिया की स्टेटमेंट्स ऑन करतारपुर ने वह भी विमजिकल रही ने इवेजनरी रही ने उन्होंने डायरैक्टली करतारपुर साहब इशू नू एड्रैस ही नहीं किया ठीक है सो इन्हों का एक एजेंडा करतारपुर साहब नू भी न्यूट्रलाइज करन दा हैगा एक खालिस्तान की थ्रैट नू रेज करके ਮੇਜਰ ਵੀ ਸੁਣਵਾਰੀਆ ਤੁਸੀਂ ਯੂਜ਼ ਕਰ ਰਹੇ ਹੋ ਚੀਜ਼ਾਂ ਕਰਤਾਰਪੁਰ ਲਾਂਘੇ ਤੁਸੀਂ ਗੱਲ ਨਹੀਂ ਕਰਨਾ ਚਾਹੁੰਦੇ ਇਹ ਚਾਹੁੰਦੇ ਹਾਂ ਕਿ ਪੰਜਾਬ ਦੇ ਲੋਕ ਹੈ ਜਿਹੜੇ ਪੰਜਾਬੀ ਹੈ ਕਿ ਉਹ ਕਰਤਾਰਪੁਰ ਲਾਂਘੇ ਦਾ ਜ਼ਿਕਰ ਨਾ ਕਰਨ ਅਤੇ ਬੀਜੇਪੀ ਇਹੋ ਜਿਹੀਆਂ ਗੱਲਾਂ ਕਰਕੇ ਪੰਜਾਬ ਦੇ ਲੋਕਾਂ ਨੂੰ ਡਰਾਈ ਜਾਵੇ ਕੇਪੀ ਜੀ ਸਭ ਤੋਂ ਪਹਿਲਾਂ ਤਾਂ ਮੈਂ ਬੜੇ ਦੁੱਖ ਨਾਲ ਕਹਿੰਦਾ ਹਾਂ ਕਿ ਅਸੀਂ ਹੁਣੇ ਇੱਕਮਤ ਹੋ ਰਹੇ ਸੀ ਕਿ ਆਰਮੀ ਆਰਮਡ ਫੋਰਸਿਸ ਦੇ ਕੰਮ ਵਿੱਚ ਕੋਈ ਵੀ ਪੋਲੀਟੀਕਲ ਇੰਟਰਫੇਰੈਂਸ ਨਾ ਹੋ ਔਰ ਕਪਤਾਨ ਸਾਹਿਬ ਕੈਪਟਨ ਅਮਰਿੰਦਰ ਸਿੰਘ ਸਾਹਿਬ ਨੇ ਵੀ ਇਹ ਕਿਹਾ ਕਿ ਫੌਜ ਦੇ ਵਿੱਚ ਕਿਤੇ ਕੰਮ ਦਖਲੋ ਅੰਦਾਜ਼ੀ ਨਾ ਹੋ ਤੁਸੀਂ ਇੱਕਮਤ ਹੈਗੇ ਇਸ ਤੇ ਕਹਦੇ ਇਸ ਤੇ ਇੱਕਮਤ ਹੈਗੇ ਹਾਂ ਬਿਲਕੁਲ ਬਿਲਕੁਲ ਫੌਜ ਦੇ ਕੰਮ ਵਿੱਚ ਸਿਆਸੀ ਦਖਲਅੰਦਾਜ਼ੀ ਨਾ ਹੋਵੇ ਆਮ ਫੌਜ ਦੀਆਂ ਜਿੰਨੀਆਂ ਗਤੀਵਿਧੀਆਂ ਜਾਂ ਤੁਸੀਂ ਦੱਸਦੇ ਪਏ ਹੋ ਜੇ ਸਿਆਸੀ ਗਤੀਵਿਧੀਆਂ ਤਾਂ ਫੌਜ ਦੱਸਦੀ ਪਈ ਹੈ ਨਾ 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 ਫੌਜ ਦੇਖ ਫੌਜ ਦਾ ਫੌਜ ਦੀ ਜਿਹੜੀ ਹੁਣ ਸਟੇਟਮੈਂਟ ਵਾਸਤੇ ਬ੍ਰਿਗੇਡੀਅਰ ਸਾਹਿਬ ਨੇ ਕਿਹਾ ਕਿ ਜੀ ਇੱਦਾਂ ਦਾ ਪਹਿਲਾ ਚੀਫ ਮੈਂ ਦੇਖਿਆ ਵੈਲ ਉਹ ਆਰਮੀ ਦੇ ਚੀਫ ਨੇ ਉਹਨਾਂ ਦੇ ਹਾਲਾਤ ਜਿਹੜੇ ਉਹਨਾਂ ਦੇ ਮੱਦੇਨਜ਼ਰ ਆਉਂਦੇ ਨੇ ਉਹ ਜ਼ਰੂਰੀ ਹੁੰਦਾ ਹੈ ਕਿ ਆਪਣੇ ਦੇਸ਼ ਆਪਣੇ ਆਵਾਮ ਨੂੰ ਪੱਕ ਪੱਕ ਕਰੇ ਕਰਤਾਰਪੁਰ ਲਾਂਘਾ ਦੀ ਗੱਲ ਕਰ ਰਹੇ ਅਸੀਂ ਡਿਬੇਟ ਯਾਰ 3 ਦਿਨ ਕਰਕੇ ਰਹੇ ਹਾਂ ਇੱਥੇ ਕਰਤਾਰਪੁਰ ਲਾਂਘਾ ਤਾਂ ਪਾਕਿਸਤਾਨ ਨੇ ਤਾਂ ਗੱਲ ਹੀ ਨਹੀਂ ਕੀਤੀ ਉਹ ਇੱਕ ਇਹਨਾਂ ਦਾ ਪੰਜਾਬ ਦਾ ਮਿਨਿਸਟਰ ਗਿਆ ਕਿੱਥੇ ਕਿੱਥੇ ਜੱਫੀ ਪਾ ਕੇ ਕਿ ਮੇਰੇ ਕੰਨ ਤੇ ਕਹਿ ਗਿਆ ਉਹਦੇ ਬਾਅਦ ਤੁਸੀਂ ਬਿਆਨ ਸੁਣਦੇ ਨਹੀਂ ਲੱਗਦਾ ਉਹਨਾਂ ਮਿਨਿਸਟਰ ਦੇ ਜਿਹੜੇ ਤੁਸੀਂ ਨਹੀਂ ਸੁਣਦੇ ਹੁੰਦੇ ਉਹ ਤੁਸੀਂ ਸੁਣਦੇ ਨਹੀਂ ਨਾ ਨਾ ਮੈਂ ਤੇ ਨਹੀਂ ਸੁਣਦੇ ਨਾ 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 ਜਿਹੜੇ ਬਿਆਨ ਤੁਸੀਂ ਨਹੀਂ ਸੁਣਨੇ ਹੁੰਦੇ ਜਿਹੜੇ ਤੁਹਾਨੂੰ ਸੂਟ ਨਾ ਕਰਦੇ ਤੁਸੀਂ ਸੁਣੋ ਨਾ ਪਾਕਿਸਤਾਨ ਨੇ ਬਿਆਨ ਦਿੱਤਾ ਇਹ ਉਹਨੂੰ ਕਹਿ ਮੈਂ ਉਹ ਕਦੋਂ ਜਦੋਂ ਪਹਿਲੇ ਕਿਹਾ ਤਾਂ ਪਾਕਿਸਤਾਨ ਦਾ ਫੋਰਨ ਸੈਕਟਰੀ ਬੁਲਾਰਾ ਉਹਦਾ ਆਇਆ ਸੀ ਜਿਹੜੇ ਅਸੀਂ ਨਹੀਂ ਕਰਨ ਵਾਲੇ ਅੱਛਾ ਬਿਆਨ ਦਿਆ ਖੁੱਲ ਦਾ ਉਹਦੇ ਬਾਅਦ ਕੀ ਕੀਤਾ ਸੀ ਕਿੰਨੇ ਜਵਾਨ ਮਾਰੇ ਸੀ ਉੱਥੇ ਪਾਕਿਸਤਾਨ ਨੇ ਕੁਝ ਨਹੀਂ ਕੀਤਾ ਤੁਸੀਂ ਕੁਝ ਕੀਤਾ ਕਿਆ ਤੁਸੀਂ ਆਹ ਸੁਣੋ ਤੁਸੀਂ ਕੁਝ ਕੀਤਾ ਤੁਸੀਂ ਕੀ ਕੀਤਾ ਤੁਸੀਂ ਕਰਤਾਰਪੁਰ ਲਾਂਘੇ ਤੇ ਕੀ ਕਰ ਰਹੇ ਅਸੀਂ ਤਾਂ ਪੰਜਾਬ ਵਿੱਚ ਜਦ ਸਾਡੀ ਬਾਦਲ ਸਾਹਿਬ ਜੀ ਦੇ ਨੇਤਰਤਵ ਵਿੱਚ ਸਾਡੀ ਸਾਂਝੀ ਸਰਕਾਰ ਸੀ ਪੂਰੀ ਅਸੈਂਬਲੀ ਦਾ ਪ੍ਰਸਤਾਵ ਮਤਾ ਪਾਸ ਕਰਕੇ ਭੇਜਿਆ ਹੋਇਆ ਨੇ ਖੋਲੋ ਬੀਜੇਪੀ ਕਦੇ ਵੀ ਲਾਂਘੇ ਦੇ ਅਗੇਂਸਟ ਨਹੀਂ ਨੇ ਅਸੈਂਬਲੀ ਕੈਨ ਨਾਟ ਪਾਸ ਕਰਤਾਰਪੁਰ ਸਾਹਿਬ ਇਹ ਪ੍ਰਾਈਮ ਮਿਨਿਸਟਰ ਦਾ ਸਾਡੇ ਜਵਾਨਾਂ ਨੂੰ ਮਾਰਦੇ ਰਹੀਏ ਸਰਕਾਰ ਦੇ ਜਵਾਨਾਂ ਨੂੰ ਮਾਰਦੇ ਰਹੋ ਤੇ ਜੱਫੀਆਂ ਕਿਉਂ ਪਾਉਂਦੇ ਤੁਸੀਂ ਅਸੀਂ ਕਿਉਂ ਜੱਫੀ ਪਾਉਂਦੇ ਫਿਰ ਅਸੀਂ ਕਿਹਾ ਸੀ ਜੇ ਸਿੱਧੂ ਨੇ ਜੱਫੀ ਪਾਣੀ ਤੁਹਾਨੂੰ ਇਤਰਾਜ਼ ਹੋ ਗਿਆ ਤੁਸੀਂ ਆਪ ਜਾਓ ਕੋਈ ਇਤਰਾਜ਼ ਨਹੀਂ ਜਦੋਂ ਹਾਂ ਮੰਨਿਆ ਤਾਂ ਉਹਦੇ ਇੰਨੇ ਸਾਰੇ ਲੋਕ ਮਾਰਦੇ ਮਿਹਰੇ ਕਰ ਲੋ ਇਹ ਸਿਆਸਤ ਤੇ ਜਿਹੜੀ ਲਕੀਰ ਖਿੱਚੀ ਹੋਈ ਸਿਆਸਤ ਦੀ ਉਸ ਦੇ ਵਿੱਚ ਤਾਂ ਕੋਈ ਲਾਂਘਾ ਨਹੀਂ ਦਿਖਾਈ ਦਿੰਦਾ ਗਾ ਅਸੀਂ ਤਾਂ ਕਰਤਾਰਪੁਰ ਲਾਂਘੇ ਦਾ ਜ਼ਿਕਰ ਕਰੀ ਜਾਂਦੇ ਦੇਖੋ ਪਹਿਲੀ ਗੱਲ ਹੈ ਕਿ ਸਿਆਸਤ ਇਸ ਵੇਲੇ ਪੰਜਾਬ 'ਚ ਸਥਿਤੀ ਜਿਹੜੀ ਹੈ ਨਾ ਉਹ ਪਰਟੀਕੁਲਰਲੀ SAD ਔਰ ਆਮ ਪਾਰਟੀ ਕਾਫੀ ਡਿਵੀਜ਼ਨ ਹੈਗੀ ਹੈ ਉਹਦਾ ਫਾਇਦਾ ਉਹ ਹੁਣ ਕਿਹਨੂੰ ਮਿਲਦਾ ਉਹ ਤਾਂ ਪਤਾ ਹੀ ਹੈ ਕਿਉਂਕਿ ਕਾਂਗਰਸ ਇਸ ਵੇਲੇ ਯੂਨਾਈਟਿਡ ਹੈ ਅਤੇ ਉਹ ਕਿਸੇ ਤਰੀਕੇ ਨਾਲ ਇੱਥੇ ਆਪਣੇ ਫੁੱਟ ਹੋਲਡ ਜਮਾਉਣਾ ਚਾਹੁੰਦੀ ਹੈ ਬਾਕੀ ਪਾਰਟੀ ਜਿਹੜੀ ਜਾਂ ਕੇਂਦਰ ਸਰਕਾਰ ਹੈ ਹੁਣ ਆਹ ਜਿਹੜੀ ਗੱਲ ਵਿਕਰਮ ਜੀ ਨੇ ਕੀਤੀ ਹੈ ਮੈਂ ਉਹਨਾਂ ਸਹਿਮਤ ਹਾਂ ਜਿਹੜਾ ਕਿ ਕਾਰੀਡੋਰ ਕਰਤਾਰਪੁਰ ਸਾਹਿਬ ਕਾਰੀਡੋਰ ਵਾਲਾ ਇਸ਼ੂ ਹੈ ਉਹ ਪਾਕਿਸਤਾਨ ਦੇ ਇੱਕ ਬੁਲਾਰੇ ਨੇ ਉਹਨਾਂ ਨੇ ਕਿਹਾ ਕਿ ਅਸੀਂ ਤਾਂ ਕਿਹਾ ਸਾਨੂੰ ਕੋਈ ਪ੍ਰਪੋਜ਼ਲ ਨਹੀਂ ਆਈ ਸਾਨੂੰ ਕੋਈ ਅਸੀਂ ਮੀਟਿੰਗ ਕਰਨਾ ਚਾਹੁੰਦੇ ਸੀ ਨਹੀਂ ਕਰਦੇ ਜੋ ਕਿ ਸੈਪਰੇਟ ਇਸ਼ੂ ਹੈ ਮਗਰ ਕੀ ਸਵਾਲ ਪੈਦਾ ਹੁੰਦਾ ਹੈ ਕਿ ਕੀ ਭਾਰਤ ਸਰਕਾਰ ਵੱਲੋਂ ਕੋਈ ਪ੍ਰਪੋਜ਼ਲ ਗਈ ਇੱਕ ਰੈਜ਼ੋਲਿਊਸ਼ਨ ਪਾਸ ਕਰਕੇ ਚੀਫ ਮਿਨਿਸਟਰ ਹੂ ਦੇ ਰਿਪ੍ਰਜੈਂਟਿੰਗ ਪੰਜਾਬ ਪੀਪਲ ਉਹਨਾਂ ਨੇ ਜੋ ਚਿੱਠੀ ਲਿਖੀ ਹੈ ਉੱਥੇ ਜਾ ਕੇ ਮੀਟਿੰਗ ਕੀਤੀ ਹੈ ਅਤੇ ਉੱਥੇ ਜਾ ਕੇ ਉਹਦੀ ਕੋਈ ਅੱਗੇ ਕਾਰਵਾਈ ਹੋਈ ਕੀ ਕਾਰਵਾਈ ਹੋਈ ਮੈਂ ਸਮਝਦਾ ਹਾਂ ਜੇ ਕੋਈ ਕਾਰਵਾਈ ਹੋਈ ਸਾਨੂੰ ਤਾਂ ਜਵਾਬ ਨਹੀਂ ਮਿਲਣਾ ਮਗਰ ਪੰਜਾਬ ਦੇ MP ਨੇ ਬਾਕੀ ਦੇਸ਼ ਦੇ MP ਨੇ ਆਹ ਹੁਣ ਅੱਗੋਂ ਬਜਟ ਸੈਸ਼ਨ ਦੂਜਾ ਸੈਸ਼ਨ ਸੀ ਹੁਣ ਵਿੰਟਰ ਸੈਸ਼ਨ ਉਹ 'ਚ ਸਵਾਲ ਪੁੱਛਣ ਜਵਾਬ ਉੱਥੇ ਮਿਲੇਗਾ
कि कोई कार्रवाई हुई, अगर कोई चिट्ठी लिख गई वो दसन तो अगर पाकिस्तान का रवैया की रहा वो आपे पता चल जाएगा। मगर इस तरीके दिया एक्टिविटीज जो सेना मुखी दे इस बयान नु ग्रेस उतों करना चाहिए, उहदे च इंटरफेरेंस नहीं होनी चाहिए। इतों साफ नज़र आता है कि ओ ही इज ट्राइंग टू इंटरफियर इन दी इन दी इन दी डेमोक्रेटिक सैटअप इन दी पीपल दोज आर रिप्रजेंटिंग दी पीपल। मनजिंदर सिद्धू, मनजिंदर सिद्धू, ये तुहाडियां पार्टियां विच जिहड़ा फुट पई हुई ना उहदे करके इहो जिहे बयान आ रहे आ, तुसीं संभाल लो सारा, कोई ना पंजाब लड़ते होवे इदां दी कोई गल नहीं हैगी जी। ये मैं पहला भी दस चुका, मैं तो पहला भी दस चुका पार्टी तो जुड़ी है, विरोधी धिर दा काम हुंदा इहो जे मुद्दे चकणे आपस आपस जुलझे होए हो, तुहानूं तां इह समझ आउंदी गल की करनी सी पंजाब दी, पंजाब दे मुद्दे दा जिक्र ही होया। असीं पंजाब दे मुद्दे जे किसानां दा मुद्दा है उत्ते भी असीं रोस प्रदर्शन कीते, जे टीचर्स दा मुद्दा सी असीं उहनां दे भी जिथे उहनां धरने लाए असीं उत्थे भी गए, असीं विधानसभा दे विच भी मुद्दे चुकदे हां। गल लड़ाई दी नहीं, इक नवीं पार्टी है, इहने अजे बिल्ड होणा, इहदे विच बहुत कुछ होणा है। बाकी गल इह है कि असीं अपनी जे विरोधी धिर दी जिम्मेवारी आ उहदे तों भज नहीं रहे, असीं अपनी जिहड़ी जिम्मेवारी आ पूरी निभा रहे हां। बाकी जिहड़ी गल है जिवें विक्रमजीत जी ने की आ कि हाँ ये वाकई जिहड़ा करतारपुर का लंघ है उन्हूं रोकण दे लई बीजेपी इह जे सियासी बयान जिहड़े ओह दवा रही आ। ते बाकी इह वी सरकारां नूं चाहीदा है कि जिहड़ियां साडियां केंद्रीय एजेंसियां ने ते जां साडियां स्टेट दी जिद्दां एजेंसी है उन्हां दा सियासीकरण नहीं करना चाहीदा। अज इन्हां ने के पी सिंह जी जिन्नियां एजेंसियां ने वो इस गल ते नहीं लाइया कि सानू बाहरों किन्ना खतरा है, इस गल दी तुसी रिपोर्ट लो, इन्हां ने इस काम ते लाइया कि केड़ी पोलिटिकल पार्टी किस जगह पर मीटिंग कर रही आ, केड़ी पोलिटिकल पार्टी का केड़ा साथी जिहड़ा अंदराज चल रहा तो उन्हूं आपां जोड़ो तोड़ो करके अपने नाल जोड़िए। सो इन्हां ने अपना जिहड़ा ध्यान इन्हां नूं दुश्मन ते रखना चाहिए, वो ध्यान इन्हां ने अपने जिहड़ा इंटरनल दी राजनीति है उहदे ते लाया होया है। ਮੌਕਾ ਤੁਸੀਂ ਦੇ ਰਹੇ ਹੋ, ਘਰ ਤੁਹਾਡਾ ਟੁੱਟਿਆ ਅਗਲੇ ਨਜ਼ਰ ਰੱਖਣਗੇ ਨਾ। ਨਹੀਂ ਸਾਡਾ ਅਕਾਲੀ ਦਲ ਦੇ ਵਿੱਚ, ਅਕਾਲੀ ਦਲ ਦੀ ਹੋਈ ਹੈ ਸਾਡੀ ਦਾ, ਮੈਂ ਤਾਂ ਪਹਿਲੇ ਮੰਨ ਚੁੱਕਾ ਕਿ ਸਾਡੀ ਦਾ ਸਾਡੀ ਦਾ ਨਵੀਂ ਪਾਰਟੀ ਆ, ਅਸੀਂ ਤਾਂ ਟੁੱਟਾ ਕਿਉਂ, ਅਸੀਂ ਤਾਂ ਵੇਖੋ 20 ਸੀਟਾਂ ਲੈ ਗਏ, ਪਹਿਲੀ ਵਾਰ ਹੋਇਆ ਇਤਿਹਾਸ ਦੇ ਵਿੱਚ ਕਿ ਚੋਣ ਸਾਲਾਂ ਦੇ ਵਿੱਚ। ਬੀਬੀਆਂ ਚ ਨਾਲ ਕਿੰਨੇ ਆ, ਚਾਰ ਪਹਿਲਾਂ ਜਿੱਤੇ ਸੀ, ਚਾਰਾਂ ਚ ਨਾਲ ਕਿੰਨੇ ਆ? ਮਨਜਿੰਦਰ ਸਿੱਧੂ ਇਸ ਗੱਲ ਦਾ ਜਵਾਬ ਨਹੀਂ ਹੈਗਾ ਤੁਹਾਡੇ ਕੋਲ, ਥੋੜਾ ਬ੍ਰੇਕ ਲੈ ਲਵਾਂਗੇ, ਜਵਾਬ ਹੈਗਾ ਜੀ ਇਹਦਾ, ਬ੍ਰੇਕ ਤੋਂ ਵਾਪਸ ਆਵਾਂਗੇ, ਜਵਾਬ ਲੈ ਲੂੰਗਾ ਬ੍ਰੇਕ ਤੋਂ ਬਾਅਦ। ਵਾਪਸ ਆਵਾਂਗੇ ਕਿਸ ਦੇ ਨਿਸ਼ਾਨ ਤੇ ਪੰਜਾਬ, ਪੰਜਾਬ ਵਿੱਚ ਜਿਹੜਾ ਪੋਲੀਟੀਕਲ ਸੈਟਅਪ ਹੈਗਾ ਉਸ ਦੇ ਵਿੱਚ ਤਰੇੜਾਂ ਹੈਗੀਆਂ, ਅਤੇ ਉਸ ਤਰੇੜ ਆ ਉਹ ਜਿਹੜਾ ਖਲਾਅ ਹੈਗਾ ਉਸ ਖਲਾਅ ਨੂੰ ਸ਼ਾਇਦ ਇਹਨਾਂ ਦਾ ਬਿਆਨਾਂ ਦੇ ਜ਼ਰੀਏ ਭਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਅਤੇ ਜਦੋਂ ਇਹੋ ਜਿਹੇ ਬਿਆਨ ਹੁੰਦੇ ਆ ਤਾਂ ਫਿਰ ਸਵਾਲ ਵਾਰ ਵਾਰ ਪੁੱਛਣਾ ਪਵੇਗਾ, ਪੰਜਾਬ ਵਿੱਚ ਵਾਕਿਆ ਹੀ ਕੋਈ ਅਸੁਰੱਖਿਆ ਦੀ ਭਾਵਨਾ ਹੈਗੀ ਹੈ? ਜਿਹੜੇ ਭਾਈਚਾਰਕ ਸਾਂਝ ਪੰਜਾਬ ਜਿਹਦੀ ਦੁਹਾਈ ਦਿੰਦਾ, ਜਿਹੜਾ ਭਾਈਚਾਰਕ ਸਾਂਝ ਦਾ ਸੁਨੇਹਾ ਪੰਜਾਬ ਦਿੰਦਾ, ਉਸ ਨੂੰ ਤੋੜਨ ਦੀ ਕੋਸ਼ਿਸ਼ ਤਾਂ ਨਹੀਂ ਕੀਤੀ ਜਾ ਰਹੀ? ਮਿਸ਼ਨ 2019 ਹੈ ਅਤੇ 2019 ਦੇ ਨਜ਼ਰੀਏ ਦੇ ਨਾਲ ਇਹ ਸਾਰੇ ਬਿਆਨ ਤਾਂ ਨਹੀਂ ਆ ਰਹੇ, ਬ੍ਰੇਕ ਤੋਂ ਵਾਪਸ ਆ ਰਹੇ। ਆਰਮੀ ਚੀਫ ਦੇ ਬਿਆਨ ਤੋਂ ਬਾਅਦ ਪੰਜਾਬ ਵਿੱਚ ਦਹਿਸ਼ਤਗਰਦੀ ਅਲਰਟ ਦੇ ਮਾਇਨੇ ਕੀ ਹੈਗੇ ਆ? ਮਨਜਿੰਦਰ ਸਿੱਧੂ, ਤੁਸੀਂ ਆਪਣੀ ਗੱਲ ਪੂਰੀ ਕਰ ਲਓ। ਦੇਖੋ, ਮੈਂ ਤਾਂ ਇਹੀ ਕਹਿ ਰਿਹਾ ਸੀ ਕਿ ਜੇਕਰ ਅੱਜ ਤੁਹਾਨੂੰ ਵੀ ਸਾਰਿਆਂ ਨੂੰ ਪਤਾ ਹੈ ਕਿ ਆਪਾਂ ਪਾਕਿਸਤਾਨ 'ਤੇ ਪਾਕਿਸਤਾਨ ਸਾਡੇ 'ਤੇ ਨਿਤ ਹਮਲੇ ਕਰ ਰਿਹਾ, ਪਰ ਇੱਕ ਪਾਕਿਸਤਾਨੀ ਮਹਿਮਾਨ ਸਾਡੇ ਹੀ ਪੰਜਾਬ ਦੇ ਮੁੱਖ ਮੰਤਰੀ ਦੇ ਘਰ ਰਹਿੰਦੇ ਨੇ, ਤਾਂ ਉਹਨਾਂ ਦੇ ਤੁਸੀਂ ਵੀ ਜਾਣਦੇ ਹੋ ਕਿ ਉਹ ਆਰਮੀ ਦੇ ਅਨੈਲਿਟਿਕ ਰਹੇ ਨੇ, ਅਨੈਲਿਸਿਸ ਕਰਦੇ ਸੀ ਪਾਕਿਸਤਾਨ ਦੇ ਵਿੱਚ, ਰਿਪੋਰਟਰ ਰਹੇ ਨੇ, ਅਤੇ ਉਹਨਾਂ ਦੇ ਪਾਕਿਸਤਾਨ ਆਰਮੀ ਦੇ ਨਾਲ ਚੰਗੇ ਸੰਬੰਧ ਨੇ। ਤਾਂ ਕਈ ਵਾਰ ਇੱਦਾਂ ਲੱਗਦਾ ਕਿ ਕਿਤੇ ਇਹ ਅੱਤਵਾਦੀਆਂ ਨੂੰ ਜਿਹੜਾ ਰੂਟ ਮਿਲਦਾ ਉਹ ਕਿਤੇ ਚੰਡੀਗੜ੍ਹ ਤੋਂ ਬਣ ਕੇ ਤਾਂ ਨਹੀਂ ਜਾਂਦਾ, ਕੈਪਟਨ ਅਮਰਿੰਦਰ ਸਿੰਘ ਦੀ ਰਿਹਾਇਸ਼ ਤੋਂ ਤਾਂ ਨਹੀਂ ਬਣ ਕੇ ਜਾਂਦਾ? ਮਨਜਿੰਦਰ ਸਿੱਧੂ, ਬਹੁਤ ਜ਼ਿੰਮੇਵਾਰ ਨਾਲ ਬਿਆਨ ਦਿਓ ਤੁਸੀਂ, ਜੇ ਤੁਹਾਡੇ ਕੋਲ ਸਬੂਤ ਹੈਗੇ ਨਾ, ਇਹ ਸਬੂਤ ਰੱਖੋ, ਕੇਸ ਦਰਜ ਕਰਾਓ, ਕੇਂਦਰ ਸਰਕਾਰ ਨੂੰ ਅਪੀਲ ਕਰੋ, ਪੰਜਾਬ ਜਾਵਾਂ, ਪੰਜਾਬ ਬੜੀ ਰੌਲਾ ਪਾ ਚੁੱਕੇ ਹਾਂ ਕਿ ਤੁਸੀਂ ਕਿੱਥੇ ਰੌਲਾ ਪਾਇਆ, ਕੈਮਰਿਆਂ ਦੇ ਰੌਲਾ ਪਾਉਂਦੇ ਹੋ, ਬੜੀ ਵਾਰੀ ਕਿਹਾ ਅਸੀਂ ਤਾਂ ਬਹੁਤ ਰੌਲਾ ਪਾਉਂਦੇ ਹਾਂ ਵਿਧਾਨ ਸਭਾ ਦੇ ਵਿੱਚ, ਕਈ ਵਾਰੀ ਅਸੀਂ ਕਿਹਾ ਹੈ ਕਿ ਤੁਸੀਂ ਉਹਨਾਂ ਨਾਲ ਜਸ਼ਨ ਮਨਾਉਂਦੇ ਹੋ, ਉਹਨਾਂ ਨਾਲ ਪਾਰਟੀਆਂ ਕਰਦੇ ਹੋ, ਜਦੋਂ ਕਿ ਪਾਕਿਸਤਾਨ ਦਾ ਸਟੇਟਮੈਂਟ ਦੇਸ਼ ਹੈ, ਤੁਸੀਂ ਜ਼ਿੰਮੇਵਾਰੀ ਦੇ ਰਹੇ ਹੋ ਜੀ। ਵੇਖੋ, ਚੰਡੀਗੜ੍ਹ ਤੋਂ ਰਸਤਾ ਤਿਆਰ ਹੁੰਦਾ, ਨਰਿੰਦਰ ਮੋਦੀ ਇਹ ਸਟੇਟਮੈਂਟ ਤੇ ਖੜੋਗੇ ਤੁਸੀਂ? ਹਾਂ, ਖੜਾਂਗਾ ਜੀ, ਚੰਡੀਗੜ੍ਹ ਤੋਂ ਜਿਹੜਾ ਰਸਤਾ ਹੈ ਉਹ ਤਿਆਰ ਹੁੰਦਾ ਹੈ, ਠੀਕ ਹੈ ਨਾ? ਇਹ ਵੇਖੋ, ਅਸੀਂ ਕਿੰਨੀ ਵਾਰੀ ਕਹਿ ਚੁੱਕੇ ਕਿ ਤੁਸੀਂ ਇਹਨਾਂ ਨਾਲ ਪਾਰਟੀਆਂ ਨਾ ਕਰੋ, ਇਹ ਜਦੋਂ ਪਾਕਿਸਤਾਨ ਦੇ, ਪਾਕਿਸਤਾਨ ਸਾਡਾ ਨਹੀਂ ਬਣਦਾ ਤਾਂ ਅਸੀਂ ਇਹਨਾਂ ਦਾ ਕਿਉਂ ਬਣਨਾ? ਵਿਕਰਮਜੀਤ, ਇਹ ਸਟੇਟਮੈਂਟ 'ਚ ਕੋਈ ਦਮ ਹੈਗਾ? ਨਹੀਂ, ਆਈ ਵੁੱਡ ਨਾਟ ਲਾਈਕ ਟੂ ਕਮੈਂਟ ਔਨ ਇਟ, ਬਟ ਆਈ ਥਿੰਕ ਵਨ ਹੈਜ਼ ਟੂ ਬੀ ਵੈਰੀ ਕਲੀਅਰ। ਆਫਟਰ ਆਲ, ਜਿਹੜੀ ਆਰਐਸਐਸ ਲੀਡਰਸ ਦੀ ਕਿਲਿੰਗਸ ਹੋਈਆਂ ਨੇ ਡਿਊਰਿੰਗ ਦਾ ਬੀਜੇਪੀ ਸ਼੍ਰੋਮਣੀ ਅਕਾਲੀ ਦਲ ਰੂਲ ਇਨ ਪੰਜਾਬ, ਉਹ ਸਾਰੇ ਕੇਸ ਕਾਂਗਰਸ ਗਵਰਨਮੈਂਟ ਨੇ ਸੋਲਵ ਕੀਤੇ ਨੇ, ਠੀਕ ਹੈ ਨਾ? ਸੋ ਲੈਟ ਅਸ ਨਾਟ ਬੀ ਵੈਰੀ ਕਲੀਅਰ, ਵੀ ਸ਼ੁਡ ਬੀ ਵੈਰੀ ਕਲੀਅਰ। ਔਰ ਟੈਰਰਿਸਟ ਵੀ ਅਮਰਿੰਦਰ ਸਿੰਘ ਗਵਰਨਮੈਂਟ ਨੇ ਫੜੇ ਨੇ। ਜਨਰਲ ਰਾਵਤ ਆਲ ਸੇਰੰਡਾ, ਉਹਨਾਂ ਨੇ ਅਮਰਿੰਦਰ ਸਿੰਘ ਦੀ ਪ੍ਰੇਜ਼ ਕੀਤੀ ਕਿ ਅਮਰਿੰਦਰ ਸਿੰਘ ਗਵਰਨਮੈਂਟ ਇਜ਼ ਲੁਕਿੰਗ ਐਟ ਦਿਸ ਟੈਰਰਿਸਟ ਐਂਗਲ ਇਨ ਅ ਵੈਰੀ ਸਟਰੋਂਗ ਵੇ।
काफ़ी खालिस्तान के मॉड्यूल्स भी अमरिंदर सिंह गवर्नमेंट ने ही टैकल किए ने, कोई इन्होंने बीजेपी ने नहीं टैकल किए व्हेन दे वर इन पावर. सो आई थिंक दैट शुड बी सेट टू रेस्ट. बट इशू इज़ वेरी क्लीयर, पंजाब विच पाकिस्तान ट्राई करेगा खालिस्तान नू रिवाइव करन दी, किलिंग्स करवाएगा. मकसूदन पुलिस स्टेशन ते कश्मीरी मुंडिया दी इन्वॉल्वमेंट हैगी, उन्होंने ग्रनेड सुट्टे ने. कश्मीरी मुंडिया दे कुछ रूम विचों AK-47s भी निकलियां ने. रीसेंटली पिछले हफ्ते ही BSF ने एक समगलर फड़िया पाकिस्तानी दा जिहदे कोल M4 कारबाइन मिली. M4 कारबाइन एक बड़ी सोफिस्टिकेटेड वैपन है जिहड़ी नेटो फोर्सेज पाकिस्तान दे स्पैशल फोर्सेज यूज करदे ने, और कश्मीर विच खाड़कुआ ने M4 कारबाइन नाल ही साडे मुंडिया नू जवानां नू उत्थे मारिया. रीसेंटली एक जैश ए मुहम्मद दा बड़ा वड्डा खाड़कू जिहड़ा मजूर आज आलम दा नेफ्यू सी उहनू मारिया, उह तों M4 कारबाइन लभी. सो अटैम्प्ट्स विल बी देयर. दीनानगर पुलिस स्टेशन ते भी अटैक होया सी, पठानकोट ते भी अटैक होया सीगा. थ्रेट इज़ ऑलवेज देयर, बट द क्वेश्चन इज़ कि इस थ्रेट किस लेवल दी हैगी, इस थ्रेट नू किन्नी डेप्थ हैगी है, और इनू पोलिटिकली किस तरह एक्सप्लॉइट कीता जा सकदा. तुसीं डिबेट दे शुरू च गल कही सी कि यह सियासी बयानबाजी लगती पी हैगी फौज मुखी दे. मेरा सवाल है, तुसीं मकसूदां जिक्र कीता, तुसीं कश्मीरी नौजवान का जिक्र किया, तुसीं पठानकोट दीनानगर का पुराना जिक्र किया, पर इस सब के नाल पठानकोट के माधवपुर जिहड़ी हुण गड्डी खोई गई, हालांकि यह कनैक्शन साबित नहीं हो सकिया वो की हैगा पूरा मामला, पर जे वो सारी चीज़ें जुड़दियाँ भी हैगियाँ फिर फौज मुखी कितने ना कितने सही लगते तुम. नहीं नहीं देखो, पठानकोट जिहड़ा हुणे रीसेंटली माधवपुर में टैक्सी हाईजैक की है, ਤੁਸੀਂ SSP ਪਠਾਨਕੋਟ ਦੀ ਸਟੇਟਮੈਂਟ ਪੜ੍ਹੋ, ਉਹ ਕਹਿ ਰਹੇ ਮੈਨੂੰ ਇਹ ਨਹੀਂ ਲੱਗ ਰਿਹਾ ਕਿ ਟੈਰਰਿਸਟ ਅਟੈਕ ਹੈਗਾ, ਟੈਰਰਿਸਟ ਹਾਈਜੈਕਿੰਗ ਹੈ, ਇਹ ਨੋਰਮਲ ਕੇਸ ਆਫ ਥੈਫਟ ਹੈ. ਅਗਰ ਉਹ ਚਾਰ ਬੰਦੇ ਟੈਰਰਿਸਟ ਹੀ ਸੀਗੇ, ਡਿਡ ਡਰਾਈਵਰ ਸ਼ੁਡ ਹੈਵ ਟੋਲਡ ਦ ਪੁਲਿਸ ਕਿ ਜੀ ਉਹ ਬੜੇ ਹੈਵੀਲੀ ਉਹਨਾਂ ਬੈਗ ਸੀਗੇ, ਉਹਨਾਂ ਵਿੱਚ ਲੱਗਦਾ ਸੀ ਕੋਈ ਆਰਮਸ ਵੈਪਨਰੀ, ਕਿਉਂਕਿ ਚਾਰ ਬੰਦੇ ਅਗਰ ਵੱਡਾ ਅਟੈਕ ਕਰਨ ਆਉਣਗੇ ਤਾਂ ਉਹਨਾਂ ਕੋਲ ਬੜਾ ਸੋਫਿਸਟੀਕੇਟਡ ਵੈਪਨਰੀ ਔਰ ਕਾਫੀ ਸਮਾਨ ਹੋਏਗਾ. ਪਠਾਨਕੋਟ ਦੇ ਮਾਧੋਪੁਰ ਦੇ ਕਨੈਕਸ਼ਨ ਨੂੰ ਖਾਰਜ ਕਰ. ਨਹੀਂ ਨਹੀਂ, ਆਈ ਐਮ ਨੋਟ ਸੇਇੰਗ ਖਾਰਜ ਕਰ, ਮੈਂ ਕਹਿ ਰਿਹਾ ਉਹ ਤੇ ਇੱਕ ਡਾਊਟ ਹੈਗਾ ਕਿ ਉਹ ਐਕਚੁਅਲੀ ਖਾੜਕੂ ਹਾਈਜੈਕਿੰਗ ਸੀਗੀ, ਕਿਉਂਕਿ ਅਸੀਂ ਤਾਂ ਸਿੱਧਾ ਜੋੜਤਾ ਨੇ ਜੀ, ਪਠਾਨਕੋਟ ਅਟੈਕ ਹੋਇਆ ਸੀ 2016 ਵਿੱਚ ਤੇ ਉਹਨਾਂ ਨੇ ਹਾਈਜੈਕ ਕੀਤਾ, ਸੋ ਇਹ ਵੀ ਹਾਈਜੈਕ ਮਿਲ ਲਿਆ. ਅੱਛਾ, ਆਰਮੀ ਚੀਫ ਨੇ ਤਾਂ ਆਹ ਵੀ ਕਿਹਾ ਸੀ ਕਿ ਤਿਉਹਾਰ ਸੀਜ਼ਨ ਆ ਰਿਹਾ ਹੈ ਤਾਂ ਉਸਮੇ ਅਟੈਕਸ ਹੋ ਸਕਦੇ ਹੈ, ਕੋਈ ਅਟੈਕ ਹੋਇਆ, ਕੋਈ ਅਟੈਕ ਹੋਇਆ ਤਿਉਹਾਰ ਸੀਜ਼ਨ ਵਿੱਚ, ਠੀਕ ਹੈ. ਹੁਣ ਉਹਨਾਂ ਨੇ ਨਿਊ ਦੂਜੀ ਅਲਰਟ ਇਸ਼ੂ ਕਰਤੀ ਹੈ ਪੰਜਾਬ ਪੁਲਿਸ ਦੇ ਕਾਊਂਟਰ ਇੰਟੈਲੀਜੈਂਸ ਨੇ ਕਿ RSS ਸ਼ਾਖਾ ਤੇ ਅਟੈਕ ਹੋ ਸਕਦਾ ਹੈਗਾ, ਠੀਕ ਹੈ, ਕਿ RSS ਸ਼ਾਖਾਸ ਆਰ ਅੰਡਰ ਥ੍ਰੈਟ. ਨੋ, ਦ ਪੁਆਇੰਟ ਇਜ਼ ਕਿ ਤੁਸੀਂ ਕੋਈ ਵੀ ਇਹ ਥ੍ਰੈਟ ਪ੍ਰੋਡਿਊਸ ਕਰ ਲਓ. ਪੰਜਾਬ ਦੇ ਵਿੱਚ ਜੇ ਥ੍ਰੈਟ ਹੈਗੀ ਹੈ ਤੇ ਫਿਰ RSS ਸ਼ਾਖਾ ਟਾਰਗੇਟ ਤੇ ਕਿਉਂ? ਕਿਉਂਕਿ ਕਿਉਂਕਿ ਪੋਲਰਾਈਜ਼ੇਸ਼ਨ. ਦੇਖੋ, ਮੈਂ ਇੱਕ ਗੱਲ ਤੁਹਾਨੂੰ ਕਹਾਂ ਕਿ ISI ਇਸ ਪੋਲੀਟੀਕਲ ਸਿਚੁਏਸ਼ਨ ਇਨ ਇੰਡੀਆ ਨੂੰ ਪੂਰੀ ਐਕਸਪਲੋਇਟ ਕਰੇਗੀ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਦ ਮਿਨਟ ਯੂ ਕਿਲ ਲੀਡਰਸ ਆਫ ਵਨ ਕਮਿਊਨਿਟੀ ਦੂਜੀ ਕਮਿਊਨਿਟੀ ਟੁੱਟ ਕੇ ਪੈ ਜਾਊਗੀ, ਔਰ ਇਹ ਜਿਹੜੀ ਹਿੰਦੂਤਵ ਦੀ ਪੋਲੀਟਿਕਸ ਬੀਂਗ ਪਲੇਡ ਬਾਏ ਦ BJP ਇਹ ਇੰਡੀਆ ਨੂੰ ਸਭ ਤੋਂ ਵੱਡਾ ਥ੍ਰੈਟ. ਠੀਕ ਹੈ, ਇੱਕ ਤਾਂ ਬ੍ਰਿਗੇਡੀ ਕਾਲੋ, ਇੱਕ ਤਾਂ ਪੋਲੀਟੀਕਲ ਸਟ੍ਰੈਟਜੀ ਹੁੰਦੀ ਹੈ ਕਿ ਕਿਸ ਤਰੀਕੇ ਨਾਲ ਜਾਣਾ ਹੈਗਾ, ਚੋਣਾਂ ਦੇ ਵਿੱਚ ਕਿਵੇਂ ਉਤਰਨਾ ਹੈਗਾ. ਇੱਕ ਹੁੰਦਾ ਜਿਹੜੀਆਂ ਵਿਦੇਸ਼ੀ ਤਾਕਤਾਂ, ਜਿਹੜੀਆਂ ਬਾਹਰੀ ਤਾਕਤਾਂ ਜਿਹਨਾਂ ਦਾ ਜ਼ਿਕਰ ਕਰਦੇ ਹਾਂ, ਗੁਆਂਢੀ ਮੁਲਕ ਸਾਨੂੰ ਪਰੇਸ਼ਾਨ ਕਰਦਾ, ਕਿਤੇ ਉਹਨਾਂ ਨੇ ਆਪਦਾ ਮਡਿਊਲ ਤਾਂ ਨਹੀਂ ਚੇਂਜ ਕਰ ਲਿਆ ਕਿ ਅਸੀਂ ਪੰਜਾਬ ਜਾਂ ਜਿਹੜੇ ਜੰਮੂ ਕਸ਼ਮੀਰ ਵਰਗੇ ਸਰਹੱਦੀ ਸੂਬੇ ਹੈਗੇ ਆ ਉਹਨਾਂ ਵਿੱਚ ਅਸੀਂ ਕਿਵੇਂ ਉਤਰਨਾ. ਅਤੇ ਹੋ ਸਕਦਾ ਜਿਹੜੀ ਪੋਲੀਟੀਕਲ ਮੈਨੇਜਮੈਂਟ ਹੋ ਰਹੀ ਆ ਅਤੇ ਇਸ ਦੇ ਨਾਲ ਜਿਹੜੀਆਂ ਥ੍ਰੈਟ ਸਾਨੂੰ ਮਿਲਦੀਆਂ ਸੀਗੀਆਂ ਉਹ ਜੁੜ ਕੇ ਕਿਤੇ ਆਪਸ ਦੇ ਵਿੱਚ ਪੰਜਾਬ ਨੂੰ ਵਾਕਈ ਲੜਦੇ ਰਾਹ 'ਤੇ ਲੈ ਗਈਆਂ. ਪਹਿਲੀ ਗੱਲ ਕਿ ਇਹ ISI ਦਾ ਥ੍ਰੈਟ ਜਿਹੜਾ ਸਿਰਫ ਸੀਮਤ ਨਹੀਂ ਹੈਗਾ ਪੰਜਾਬ ਤੋਂ ਜੰਮੂ ਕਸ਼ਮੀਰ 'ਚ, ਇਹ ਨਾਰਥ ਈਸਟਰਨ ਸਟੇਟ 'ਚ ਦੇਖੋ ਕੀ ਹੋ ਰਿਹਾ. ਮੈਂ ਕਹਿੰਦਾ ਇਹ ਗੱਲ ਫੌਜ ਮੁਖੀ ਨੇ ਵੀ ਕਹੀ ਹੈ, ਤੁਸੀਂ ਉਹਨਾਂ ਬਿਆਨ ਸੁਣਿਆ ਹੋਵੇਗਾ, ਕਹਿ ਰਹੇ ਹੋਏਗਾ ਬੰਨੇ ਕਹੀ, ਉਹ ਠੀਕ ਹੈ. ਅਸਾਮ 'ਚ ਫਿਰ ਦੁਬਾਰਾ ਸਵਾਲ ਲਾਗੂ ਕਰਤਾ ਗਿਆ. ਸੋ ਕਹਿਣ ਤੋਂ ਮਤਲਬ ਇਹ ਨਹੀਂ, ਉਹ ਸੈਨਾ ਮੁਖੀ 'ਤੇ ਅਸੀਂ ਗੱਲ ਕਰ ਲਈ, ਅਸੀਂ ਗੱਲ ਜਿਹੜੀ ਹੁਣ ਤੁਹਾਡੀ ਜਿਹੜੀ ਤੁਸੀਂ ਗੱਲ ਕੀਤੀ ਹੈ ਉਹਨੂੰ ਜੋੜਦਿਆਂ ਹੋਇਆਂ ਨਾਲ ਮੈਂ ਗੱਲ ਇਹਦਾ ਜਵਾਬ ਦੇਣਾ ਚਾਹੁੰਦਾ ਕਿ ਇਹ 'ਚ ਕੋਈ ਸ਼ੱਕ ਨਹੀਂ ਕਿ ਡੀਸਟੇਬਲਾਈਜ਼ ਕਰਨ ਦੀ ਉਹਨਾਂ ਦਾ ਏਮ ਹੈਗਾ ਪਾਕਿਸਤਾਨ ਦਾ, ਪ੍ਰੋਕਸੀ ਵਾਰ ਚੱਲ ਰਹੀ ਹੈ, ਮਗਰ ਉਹ ਦੂਜੇ ਤਰੀਕੇ ਨਾਲ ਜਿਸ ਤਰੀਕੇ ਨਾਲ ਆਪਣੇ ਇੱਥੇ ਮਾਡਿਊਲ ਹੈਗੇ ਨੇ ਉਹਨਾਂ ਦੇ, ਇੱਥੇ ਉਹਨਾਂ ਦੇ ਟਿਕਾਣੇ ਹੈਗੇ ਨੇ, ਭਾਵੇਂ ਹੈਦਰਾਬਾਦ 'ਚ ਵੀ ਹੈਗੇ ਨੇ, ਇੱਥੇ ਵੀ ਹੈਗੇ ਨੇ, ਉਹਦਾ ਪਤਾ ਕਰਨਾ, ਉਹਦਾ ਪ੍ਰੀਵੈਂਟਿਵ ਮੇਜਰ ਲੈਣ ਕਿੱਥੇ ਨੇ. ਆਫਟਰ ਆਲ ਜੇ ਪਠਾਨਕੋਟ ਜਾਂ ਕਿਤੇ ਪਠਾਨਕੋਟ ਜਾਂ ਜਲੰਧਰ, ਜਲੰਧਰ ਮੰਨ ਲਿਆ ਜਾਏ, ਹੁਣ ਉੱਥੇ ਕਿੰਨੇ ਦਿਨਾਂ ਤੋਂ ਐਡਮਿਸ਼ਨ 'ਚ ਉੱਥੇ ਬੱਚੇ ਉੱਥੇ ਕਾਲਜਾਂ 'ਚ ਸੀਗੇ, ਅਤੇ ਉਹ ਕਿਹਦਾ ਫਰਜ਼ ਬਣਦਾ ਸੀ? ਇੰਟੈਜੈਂਸੀ ਇੰਸਟੀਟਿਊਸ਼ਨਸ, ਉਹਦੇ 'ਤੇ ਨਿਗਾਹ ਕਿਸਨੇ ਰੱਖਣੀ ਹੈ? ਉੱਥੇ ਨਿਗਾਹ ਜਿਹੜੀ ਹੈ ਉੱਥੋਂ ਦੀ ਸਟੇਟ ਗਵਰਨਮੈਂਟ ਪੁਲਿਸ ਉਹ ਹੈਗੀ ਹੈ. ਜਿੱਥੋਂ ਜੇਕਰ ਉਹ ਗੱਡੀ ਬੜੀ ਗਈ ਨਾਲ, ਉਹਦੀ ਵੀ ਗੱਲ ਕਰਨਾ ਚਾਹੁੰਦਾ. 2 ਸਾਲ ਪਹਿਲਾਂ ਜਦੋਂ ਏਅਰਫੀਲਡ 'ਤੇ ਇਹ ਅਟੈਕ ਹੋਇਆ, ਉਸ ਤੋਂ ਪਹਿਲਾਂ ਵੀ ਇੱਕ ਗੱਡੀ ਇੱਦਾਂ ਦੀ ਖੜੀ ਗਈ ਸੀ, ਔਰ ਉਹ ਗੱਡੀ ਫਿਰ ਇੱਦਾਂ ਇੱਕ ਨਹੀਂ ਦੋ ਬਲਕਿ ਉਹ ਕਹਿੰਦੇ ਹਿਮਾਚਲ ਚਲੇ ਗਈ. ਮੈਂ ਇੱਥੇ ਦੱਸਣਾ ਚਾਹੁੰਦਾ, ਸੈਨਾ ਮੁਖੀ ਜਾਂ ਪੈਰਾਮਿਲਟਰੀ ਫੋਰਸਿਸ KPG
अगर उत्थे वल्नरेबल एरिया जिन्हों कहते हैं जोड़ा डैम है जोड़ा पुल है वो ये दे हैव बीन आइडेंटिफाइड ऑल ओवर कौन से वल्नरेबल एरिया कौन से वल्नरेबल पॉइंट ने वो जिम्मेवारी सारे की नियुक्त की कौन है फौज करेगी या पैरामिलिट्री करेगी बी एस एफ करेगी होम मिनिस्ट्री क्या है सैना मुखनी चाहिए उधर ध्यान देवे ये जे बार बार जोड़ा इनू नाल जोड़ के क्योंकि पठानकोट बहुत सेंसिटिव है तीन स्टेटा देखो उ सारी जंक्शन है जम्मू कश्मीर पंजाब हिमाचल तो उत्थे ध्यान देवे अपने कमों वाल ध्यान देवे मैं इतने पूछना चाहना सैना मुखी पूछना चाहना कि दो साल पहलों ये कंपोज कमेटी ने रिकमेंडेशन दतिया सन भारत सरकार के जाके जोड़ा हमला होया इतने एयरफोर्स स्टेशन से वो प्रिवेंटिव मेजर की करने ने कि बजट चाहिए रक्षा मंत्री सुजवान तो बाद उ गई उत्थे जाके क्या अने इतने फेंसिंग चाहिए आ चाहिए प्रिवेंटिव मेजर उन्होंने ये चाहिए रक्षा मंत्री ने पूछे कोई स्टैंड लवे उ उन्होंने कहे डिफेंस मिनिस्टर बीबी जी कोई कार्रवाई की जाए ताकि साढ़े जड़े अपने कैंप ने साडे मिलिट्री स्टेशन तुसी जड़े ने वो तो खुले करते उत्थे जो मर्जी आए जाए हुण कहंदे हो तुसी जड़े के साडे हस्पताल है वही सिविलियन दे दिओ उत्थे आ जाण भावें उत्थे कपैसिटी होए जां ना होए तो वह सिक्योरिटी नूं प्रभावित करनगे देखो जनरल रावत आर्मी चीफ एक कारण बने क्योंकि उन्होंने दो सीनियर जनरल्स नु सुपरसीड किया एट द बेहेस्ट ऑफ द बीजेपी गवर्नमेंट ये बहुत रेयर होंगे इंडियन हिस्ट्री में इंदिरा गांधी ने भी की बीजेपी ने रिपीट किया बाय सुपरसीडिंग हिम टू सीनियर जनरल्स उसके कारण यह हुआ है कि जनरल रावत हूँ बीजेपी के कहते हैं शिगिर्द ही इज बिकम इंडेटेड और ग्रैटिट्यूड विद द बीजेपी सो ये बार बार पंजाब से स्टेटमेंट्स देनी अबाउट पंजाब टेररिज्म खालिस्तान एक्सटर्नल लिंकेजेस 2020 खालिस्तान ये लोगों पॉलिटिक्स ऑफ इनसिक्योरिटी कहते हैं इन्हों लोगों इनसिक्योर करके उनका माइंडसेट मैं छोटा ब्रेक लेना ब्रेक तो वापस आऊँगा कैप्टन अमरिंदर सिंह की तारीफ तो पंजाब चौकस रहने लिए किया गया है आर एस एस दिया शाखावां ते खतरा है का इस सब दा आपस विच की कनैक्शन है का ब्रेक तो बाद वापस आके इस चर्चा विच चीज़ां आ गई ये सवाल लऊंगा जरूर आर्मी चीफ के बयान तो बाद पंजाब विच दहशतगर्दी अलर्ट के मायने की है क्या इस चर्चा के मायने सारे सियासी निकल के सामने आ रहे हैं पर इस सियासत के नाल जमीन पर की कुछ हैगा वह भी असं समझने की कोशिश कर रहे हैं सनवारिया साहब जी आर एस एस दिया शाखावां खतरा है क्यों पंजाब क्यों खतरा के पी जी इस तो पहले कि मैं आप जी दे इस सवाल तो आव सब तो पहले तो मैंने बड़ा हासा आ रहा कि ब्रिगेडियर साहब कहते हैं जी कि पंजाब की कांग्रेस बड़ी यूनाइटेड है ਉਥੇ ਬਾਕੀ ਸਾਡੀ ਪੰਜਾਬ ਦੀ ਕਾਂਗਰਸ ਨੂੰ ਛੱਡੋ ਨਾ ਹੁਣ ਤਾਂ ਮੈਂ ਆਰਐਸਐਸ ਦੀ ਗੱਲ ਕਰਦਾ ਪਿਆ ਉਹ ਹੈ ਨਹੀਂ ਉਹਨਾਂ ਦਾ ਨੁਮਾਇੰਦਾ 30 ਸੈਕਿੰਡ ਗੱਲ ਕਰ ਰਿਹਾ ਨਾ ਮੈਂ ਬ੍ਰਿਗੇਡੀਅਰ ਸਾਹਿਬ ਨੂੰ ਨੁਮਾਇੰਦੇ ਬੈਠੇ ਨੇ ਕਹਿੰਦੇ ਕਿ ਮੈਂ ਨੁਮਾਇੰਦੇ ਕਾਂਗਰਸ ਕਾਲੋ ਸਾਹਿਬ ਦੀ ਕਾਂਗਰਸ ਦੇ ਨੁਮਾਇੰਦੇ ਹੋ ਮੈਨੂੰ ਨਹੀਂ ਪਤਾ ਮੈਂ ਪੁੱਛ ਰਿਹਾ ਹਾਂ ਇਹ ਕਹਿੰਦੇ ਕਿ ਕਾਂਗਰਸ ਬੜੀ ਯੂਨਾਈਟਿਡ ਹੈ ਬਾਕੀ ਸਾਰੀ ਟੁੱਟੀ ਹੋਈ ਪਾਰਟੀਆਂ ਨੇ ਮੈਂ ਇਹ ਕਹਿਣਾ ਚਾਹੁੰਦਾ ਕਿ ਕਾਂਗਰਸ ਪੰਜਾਬ ਵਿੱਚ ਤਾਂ ਕਾਂਗਰਸ ਹੈ ਹੀ ਨਹੀਂ ਭਾਈ ਕਪਤਾਨ ਸਾਹਿਬ ਦੀ ਕਾਂਗਰਸ ਹੈ ਉਹ ਉਹਨਾਂ ਦਾ ਨੈਸ਼ਨਲ ਪ੍ਰੈਜ਼ੀਡੈਂਟ ਕਪਤਾਨ ਸਾਹਿਬ ਦੀ ਤਾਰੀਫ ਕਰਦੇ ਪਏ ਫੌਜ ਮੁਖੀ ਕਪਤਾਨ ਸਾਹਿਬ ਦੀ ਤਾਰੀਫ ਕਰਦੇ ਪਏ ਆ ਪੰਜਾਬ ਨੂੰ ਕਹਿੰਦੇ ਅਲਰਟ ਤੇ ਹੋ ਜਾਓ ਮੈਂ ਤਾਂ ਇਹ ਬਿਆਨ ਵੀ ਸਮਝ ਨਾ ਤੜਦਾ ਮੈਂ ਆ ਰਿਹਾ ਨਾ ਉਹ ਹੁਣ ਮੈਂ ਬਿਕਰਮਜੀਤ ਜੀ ਨੇ ਕਿਹਾ ਕਿ ਜੀ ਚੀਫ ਸਾਹਿਬ ਜਿਹੜੇ ਸਟੇਟਮੈਂਟ ਦਿੰਦੇ ਉਹ ਪੰਜਾਬ ਵਿੱਚ ਇਨਸਕਿਉਰਿਟੀ ਪੈਦਾ ਕਰ ਰਹੇ ਨੇ ਬਈ ਚੀਫ ਸਾਹਿਬ ਨੂੰ ਇਨਸਕਿਉਰਿਟੀ ਪੈਦਾ ਕਰਕੇ ਕੀ ਮਿਲ ਜਾਣਾ ਹੈ ਉਹਨਾਂ ਨੇ ਆਰਐਸਐਸ ਦੀਆਂ ਸ਼ਾਖਾਂ ਨੂੰ ਕੋਈ ਇਨਸਕਿਉਰਿਟੀ ਹੈਗੀ ਆ ਮੇਰਾ ਸਵਾਲ ਬੜਾ ਸਿੱਧਾ ਹੁੰਦਾ ਜਵਾਬ ਨਹੀਂ ਦੇ ਰਹੇ ਤੁਸੀਂ ਕੋਈ ਕਿਤੇ ਆਪਣਾ ਕੋਈ ਕਿਤੇ ਖਤਰਾ ਕੋਈ ਅਲਰਟ ਨਹੀਂ ਨਾ ਕੋਈ ਖਤਰਾ ਨਹੀਂ ਨਾ ਆਰਐਸਐਸ ਨੂੰ ਨਾ ਨਾ ਇਹ ਸਰਕਾਰ ਦੀ ਇਹ ਸਰਕਾਰ ਦੀ ਇਹ ਗਲਤ ਹੈ ਸਾਨੂੰ ਕੋਈ ਖਤਰਾ ਨਹੀਂ ਨੇ ਇਹ ਤਾਂ ਕਹ ਰਹੇ ਕੋਈ ਖਤਰਾ ਨਹੀਂ ਹੈਗਾ ਨੰਬਰ 2 ਹੁਣ ਮੇਰੇ ਸਾਥੀ ਨੇ ਕਿਹਾ ਕਿ ਇਸ ਨਹੀਂ ਨਹੀਂ ਪੋਲੀਟੀਕਲ ਪਾਰਟੀ ਹੈ ਇਹਨਾਂ ਦੀ ਪੋਲੀਟੀਕਲ ਪਾਰਟੀ ਨਹੀਂ ਇਹ ਤਾਂ ਅੰਦੋਲਨ ਦੀ ਉਪਜ ਹੈ ਇਹਨਾਂ ਦਾ ਨੈਸ਼ਨਲ ਮੁਖੀ ਹੋਣੇ ਆਇਆ ਸੀ ਇੱਥੇ ਅਰਵਿੰਦ ਜੀ ਆਏ ਸੀ ਔਰ ਪੰਜਾਬ ਦੇ ਬਾਰੇ ਕਿਹਾ ਕਿ ਜਿੰਨੀ ਦਿੱਲੀ ਵਿੱਚ ਖਤਰਾ ਹੁੰਦਾ ਪੁਲਿਸ ਨੂੰ ਹੁੰਦਾ ਉਹ ਪੰਜਾਬ ਕਰਦਾ ਹੈ ਉਹ ਇਸ ਸੁਵਿਧਾ ਦੀ ਨਾਜ਼ਮੀ ਦੀ ਕਰਦੇ ਨੇ ਹਰਿਆਣਾ ਦੀ ਬੜਾਈ ਕਰ ਗਏ ਉਹ ਔਰ ਹੁਣ ਹਰਿਆਣਾ ਦੀ ਬੜਾਈ ਕਰਕੇ ਪੰਜਾਬ ਨੂੰ ਕਹੇਗਾ ਪੰਜਾਬ ਇਲੈਕਸ਼ਨ ਇਹਨਾਂ ਦੀ ਤਾਂ ਰਾਜਨੀਤੀ ਸੁਵਿਧਾ ਦੀ ਹੈ ਜਾਂ ਨੈਸ਼ਨਲ ਡਿਗਰੀ ਦਾ ਕਰਦਾ ਹੈ ਸਾਨੂੰ ਕੋਈ ਖਤਰਾ ਨਹੀਂ ਹੈ ਕੋਈ ਖਤਰਾ ਨਹੀਂ ਗੱਲ ਕਰਨਾ ਚਾਹੁੰਦਾ ਹਾਂ ਬ੍ਰਿਗੇਡੀ ਕਾਲ ਉਹ ਇਹ ਵੇਖ ਕੇ ਜਿਹੜਾ ਸੈਨਾ ਮੁਖੀ ਹੈ ਉਹ ਕਹਿੰਦੇ ਉਹਨੂੰ ਕੀ ਮਿਲਣਾ ਜਿਹੜਾ ਉਹ ਸਰਕਾਰ ਦੇ ਇਸ਼ਾਰੇ ਦੇ ਚੱਲੇ ਉਹਨੂੰ ਰਿਟਾਇਰਮੈਂਟ ਤੋਂ ਬਾਅਦ ਉਹਨੂੰ ਬੜੇ ਲਾਲਚ ਹੁੰਦੇ ਨੇ ਕਿਤੇ ਕੋਈ ਅੰਬੈਸਡਰ ਲੱਗੇ ਕਿਤੇ ਕੋਈ ਗਵਰਨਰ ਲੱਗੇ
ਤੇ ਇਸੇ ਕਰਕੇ ਉਸੇ ਚਾਲ ਤੇ ਜੇ ਉਸੇ ਦੀ ਸਰਕਾਰ ਰਹੇਗੀ ਤੇ ਉਹਨੂੰ ਫਾਇਦੇ ਮਿਲਣਗੇ ਉਹੀ ਗੱਲ ਫਿਰ ਉਹੀ ਗੱਲ ਸਾਹਿਬ ਵੀ ਉਹੀ ਕਹਿਣਾ ਚਾਹੁੰਦੇ ਆ ਕਿ ਅੱਜ ਮੈਂ ਸਰਕਾਰ ਕਾਂਗਰਸ ਦੀ ਬੜਾਈ ਕਰਦਾ ਨੋ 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 ਮੈਂ ਕਹਿੰਦਾ ਨਾ ਤਾਂ ਸੁਣੋ ਨਾ ਬਰਗੜੇ ਕਾਲੋ ਇਹ ਰਵਾਇਤ ਕਿੰਨੇ ਆ ਬੜਾਈ ਕਰ ਇੱਕ ਮਿੰਟ ਬਰਗੜੇ ਕਾਲੋ ਇਹ ਰਵਾਇਤ ਕਿੰਨੇ ਸ਼ੁਰੂ ਕੀਤੀ ਤੁਸੀਂ ਸਰਕੇ ਦੱਸੋ ਨੋ ਰਵਾਇਤ ਕੋਈ ਨਹੀਂ ਬਲਕਿ ਮੈਂ ਕਹਿਣਾ ਚਾਹੁੰਦਾ ਕਿ ਜਨਰਲ ਐਸ ਕੇ ਸਿਨਹਾ ਜਿਨ੍ਹਾਂ ਨੇ ਕੋਈ ਇਹੋ ਜਿਹੀ ਖਬਰ ਹੋਵੇ ਜਿਨ੍ਹਾਂ ਨੇ ਕਿ ਆਪਰੇਸ਼ਨ ਬਲੂ ਸਟਾਰ ਦਾ ਅਪੋਜ਼ ਕੀਤਾ ਉਹਨੇ ਆਪਣਾ ਮੂੰਹ ਨਹੀਂ ਖੋਲਿਆ ਕਈ ਸਾਲਾਂ ਤੱਕ ਬਾਅਦ ਜਾ ਕੇ ਇੱਕ ਬਿਆਨ ਦਿੱਤਾ ਇਹ ਕੀ ਮਤਲਬ ਹੈਗਾ ਉਹ ਇੱਕ ਸੁਪਰਸੀਡ ਹੋ ਗਿਆ ਮਗਰ ਉਹਨੇ ਪਰਵਾਹ ਨਹੀਂ ਕੀਤੀ ਮਗਰ ਬਾਕੀ ਇਹੋ ਜਿਹੇ ਵੀ ਹੋਏ ਕੋਈ ਕੇਸ ਜਿਹੜੇ ਕਿ ਸੁਪਰਸੀਡ ਜਦੋਂ ਕੋਈ ਕਰਕੇ ਜਿਹੜੇ ਨਹੀਂ ਜਿਹੜੇ ਸੁਪਰਸੀਡ ਹੋ ਗਏ ਤਾਂ ਬੋਲੇ ਨਹੀਂ ਚਲੋ ਉਹ ਤਾਂ ਠੀਕ ਆ ਨਹੀਂ ਬੋਲੇ ਜਾਂ ਉਹਨਾਂ ਨੇ ਬਾਅਦ 'ਚ ਨੌਕਰੀ ਵੀ ਕਰਦੇ ਰਹੇ ਮਗਰ ਜਿਹੜਾ ਇਸ ਤਰੀਕੇ ਨਾਲ ਇੰਨੀ ਕਾਲਜ ਬਾਜ਼ੀ ਜਲਦਬਾਜ਼ੀ 'ਚ ਬਲੇਮ ਕਰਕੇ ਸਾਰਾ ਬਲੇਮ ਜਿਹੜਾ ਉਹਦਾ ਓਵਰਆਲ ਇੰਪੈਕਟ ਸਮਝਣ ਦੀ ਲੋੜ ਹੈ ਉਹ ਇਮੈਚਿਓਰਿਟੀ ਹੈ ਮੈਂ ਸਮਝਦਾ ਸੈਨਾ ਮੁਖੀ ਦੇ ਪਾਰਟ ਦੇ ਉੱਤੇ ਕਿ ਸਿਆਸੀ ਬਿਆਨ ਨਾ ਦੇਵੇ ਬਲਕਿ ਹੋਰ ਵੀ ਮੈਂ ਹੋਰ ਦੱਸਣਾ ਚਾਹੁੰਦਾ ਜੇ ਇੱਕ ਜਨਰਲ ਮਾਨਕ ਸ਼ਾਫੀਲ ਮਾਸ਼ਰ ਬਣੇ ਬਾਅਦ ਬੜੀ ਐਡਵਾਈਸ ਦਿੱਤੀ ਕੋਲ ਚੁੱਪ ਕਰਕੇ ਉਹ ਦੇ ਸੈਨਾ ਮੁਖੀ ਉਹਨੇ ਕਿਹਾ ਸੀ ਜਦੋਂ ਤਾਂ ਹੀ ਜਿੱਤ ਹੋਈ ਇਸ ਤਰੀਕੇ ਜਨਰਲ ਹਰਬਖਸ਼ ਨੇ ਬਿਆਨ ਹਰਬਖਸ਼ ਸਿੰਘ ਨੇ ਬਿਆਨ ਦਿੱਤਾ ਸੀ ਕੋਈ ਬਿਆਨ ਨਹੀਂ ਦਿੱਤਾ ਉਹਨੇ ਕਿਹਾ ਜੇ ਸੈਨਾ ਮੁਖੀ ਮੇਰੀ ਗੱਲ ਨਹੀਂ ਪਹੁੰਚਾਉਣਾ ਚਾਹੁੰਦਾ ਪ੍ਰਾਈਮ ਮਿਨਿਸਟਰ ਲਾਲ ਬਹਾਦਰ ਸ਼ਾਸਤਰੀ ਮੈਨੂੰ ਮੌਕਾ ਦਿੱਤੇ ਮੈਂ ਦੱਸਾਂ ਕਿ ਕਿਉਂ ਫੌਜਾਂ ਨਹੀਂ ਹਟਾਉਣੀਆਂ ਚਾਹੀਦੀਆਂ ਮੈਂ ਦੱਸਾਂ ਕਿ ਇਸ ਪਾਸੇ ਫਰੰਟ ਕਿਉਂ ਖੋਲਿਆ ਜਾਏ ਇਸ ਕਿਸਮ ਦੀ ਐਡਵਾਈਸ ਚਾਹੀਦੀ ਹੈ ਐਡਵਾਈਸ ਇਹ ਤਾਂ ਦਿੰਦਾ ਨਹੀਂ ਉੱਥੇ ਜੰਤਰ ਮੰਤਰ ਤੇ ਬੈਠੇ ਨੇ ਕਈ ਚਿਰਾਂ ਤੋਂ ਕਈ ਸਾਲਾਂ ਤੋਂ ਉੱਥੇ ਉੱਥੇ ਤੇ ਕਦੀ ਬੋਲਦੇ ਨਹੀਂ ਜਿਹੜਾ ਸੈਨਾ ਮੁਖੀ ਜਿਹੜੇ ਸੈਨਾ ਸਾਹਿਬ ਜੰਤਰ ਮੰਤਰ ਤੇ ਬੈਠੇ ਨੇ ਪਲੀਜ਼ ਮੈਂ ਆ ਰਿਹਾ ਮੈਨੂੰ ਦੱਸ ਦਿਓ ਆਮ ਆਦਮੀ ਪਾਰਟੀ ਦੇ ਨਾਲ ਅਕਸਰ ਸਿਆਸੀ ਇਲਜ਼ਾਮ ਤਰਾਸ਼ੀਆਂ ਹੁੰਦੀਆਂ ਰਹੀਆਂ ਕਿ 2020 ਤੁਸੀਂ ਸਪੋਰਟ ਕਰਦੇ ਹੋ ਤੁਹਾਡੇ ਸੰਬੰਧ ਆ ਜਿਹੜੇ ਉਹਨਾਂ ਤਾਕਤਾਂ ਨਾਲ ਹੈਗੇ ਆ ਤੁਹਾਡੇ ਤੇ ਬਹੁਤ ਇਲਜ਼ਾਮ ਲਾਉਂਦੇ ਰਹੇ ਆ ਫੌਜ ਮੁਖੀ ਜਦੋਂ ਇਹੋ ਜਿਹੇ ਰੈਫਰੈਂਸ ਦੇ ਕੇ ਗੱਲਾਂ ਕਰਦੇ ਜਦੋਂ ਇਹੋ ਜਿਹੇ ਬਿਆਨ ਦਿੰਦੇ ਆ ਤਾਂ ਫਿਰ ਅਸਿੱਧੇ ਤੌਰ ਤੇ ਤੁਸੀਂ ਵੀ ਨਿਸ਼ਾਨੇ ਤੇ ਆ ਜਾਂਦੇ ਹੋ ਇਸ ਦਾ ਕੋਈ ਜਵਾਬ ਦੇਣਾ ਚਾਹੋਗੇ ਤੁਸੀਂ ਹਾਂਜੀ ਦੇਖੋ ਜਦੋਂ 2017 ਦੀਆਂ ਚੋਣਾਂ ਚੱਲ ਰਹੀਆਂ ਸੀ ਉਦੋਂ ਇੱਕ ਮੌੜ ਬੰਬ ਧਮਾਕਾ ਹੋਇਆ ਸੀ ਤੇ ਉਦੋਂ ਸੁਖਬੀਰ ਬਾਦਲ ਨੇ ਇਹ ਕਿਹਾ ਸੀ ਕਿ ਆਮ ਆਦਮੀ ਪਾਰਟੀ ਦੇ ਜਿਹੜੇ ਸੰਬੰਧ ਹੈ ਉਹ ਅੱਤਵਾਦ ਦੇ ਨਾਲ ਨੇ ਤਾਂ ਪੰਜਾਬ ਦੇ ਅਜਿਹੇ ਹਾਲਾਤ ਜਿਹੜੇ ਆ ਉਹ ਹੋ ਰਹੇ ਆ ਅਤੇ ਹੁਣ ਸੁਖਬੀਰ ਬਾਦਲ ਕਹਿ ਰਹੇ ਨੇ ਕਿ ਡੇਰਾ ਪ੍ਰੇਮੀਆਂ 'ਤੇ ਕਾਰਵਾਈ ਕੀਤੀ ਜਾਵੇ ਮੁੜ ਸਾਨੂੰ ਤਾਂ ਇਹ ਅੱਤਵਾਦ ਦੇ ਨਾਲ ਜੋੜ ਕੇ ਭੰਡਦੇ ਆ ਰਹੇ ਨੇ ਇਹ ਆਮ ਆਦਮੀ ਪਾਰਟੀ ਨੂੰ ਦੋਵੇਂ ਪਾਰਟੀਆਂ ਰਲ ਕੇ ਜਿਹੜਾ ਖਤਮ ਕਰਨਾ ਚਾਹੁੰਦੀਆਂ ਨੇ ਤਾਂ ਜੋ ਇਹ ਦੋਵੇਂ ਹੀ ਧਿਰਾਂ ਜਿਹੜੀਆਂ ਜਿੱਦਾਂ ਪਿਛਲੇ ਲੰਮੇ ਸਮੇਂ ਤੋਂ 70 ਸਾਲ ਤੋਂ ਰਾਜ ਕਰਦੀਆਂ ਆ ਇਹ ਦੋਵੇਂ ਹੀ ਸੱਤਾ ਦੇ ਵਿੱਚ ਆਉਣ ਅਤੇ ਆਮ ਆਦਮੀ ਪਾਰਟੀ ਨੂੰ ਜਿਹੜਾ ਉਹ ਖਤਮ ਕਰ ਦਿੱਤਾ ਜਾਵੇ ਮੋਰ ਆਈ ਥਿੰਕ ਮੋਰ ਬਲਾਸਟ ਇਜ਼ ਵੈਰੀ ਇੰਪੋਰਟੈਂਟ ਆਈ ਥਿੰਕ SIT ਹੈਜ਼ ਫਾਊਂਡ ਕਿ ਮੋਰ ਬਲਾਸਟ ਦੇ ਜਿਹੜੇ ਲਿੰਕਸ ਨੇ ਉਹ ਡੇਰਾ ਸੱਚਾ ਸੌਦਾ ਵਿੱਚ ਜਾਂਦੇ ਨੇ ਸੋ ਇਹਨਾਂ ਨੇ ਇਹ ਮੈਂ ਪਹਿਲਾਂ ਵੀ ਕਿਹਾ ਸੀ ਕਿ ਜਿਹੜਾ ਮੋਰ ਬਲਾਸਟ ਹੈ ਇਹ ਕਿਤੇ ਨਾ ਕਿਤੇ ਪੰਜਾਬ ਦੀ ਇੰਟਰਨਲ ਰਾਜਨੀਤੀ ਵਿੱਚ ਇਹਦੇ ਰੂਟਸ ਨੇ ਔਰ ਉਹ ਮੋਰ ਬਲਾਸਟ ਨਾਲ ਇਹ ਹੋਇਆ ਕਿ ਦੇਰ ਵਾਜ਼ ਅ ਕਮਿਊਨਲ ਪੋਲਰਾਈਜੇਸ਼ਨ ਇਨ ਪੰਜਾਬ ਔਰ ਉਹਦੇ ਵਿੱਚੋਂ ਕਾਂਗਰਸ ਨੇ ਬਹੁਤ ਫਾਇਦਾ ਉਠਾਇਆ ਠੀਕ ਹੈ ਨਾ ਸੋ ਆਈ ਥਿੰਕ ਇਹ ਜਿਹੜਾ ਟੈਰਰਿਜ਼ਮ ਦਾ ਐਂਗਲ ਹੈ ਟੈਰਰਿਜ਼ਮ ਹੈਵੀ ਹੈ ਵੀ ਪਾਕਿਸਤਾਨ ਦਾ ਹੈਂਡ ਵੀ ਹੈਗਾ ਔਰ ਪੰਜਾਬ ਵਿੱਚ ਐਸੀ ਬੜੀ ਪਾਵਰਫੁਲ ਫੋਰਸਿਸ ਨੇ ਔਰ ਮੈਂ ਕਹਿੰਦਾ ਸਿਰਫ ਪੰਜਾਬ ਨਹੀਂ ਗਵਰਨਮੈਂਟ ਆਫ ਇੰਡੀਆ ਵਿੱਚ ਵੀ ਐਸੀ ਪਾਵਰਫੁਲ ਫੋਰਸਿਸ ਨੇ ਨਹੀਂ ਟੈਰਰਿਜ਼ਮ ਦਾ ਐਂਗਲ ਤੁਸੀਂ ਕਹਿ ਰਹੇ ਹੋ ਵਿਕਰਮਜੀਤ ਹੈ ਇਹਦਾ ਮਤਲਬ ਇਹਨੂੰ ਟੂਲ ਬਣਾ ਕੇ ਵਰਤਿਆ ਜਾ ਰਿਹਾ ਬਿਲਕੁਲ ਟੂਲ ਔਰ ਇਹ ਸਿਰਫ ਪੰਜਾਬ ਵਿੱਚ ਨਹੀਂ ਹੈਗੇ ਇਹ ਗਵਰਨਮੈਂਟ ਆਫ ਇੰਡੀਆ ਵਿੱਚ ਵੀ ਐਸੇ ਬੰਦੇ ਬੈਠੇ ਨੇ ਜੋ ਇਹਨੂੰ ਐਕਸਪਲੋਇਟ ਕਰ ਰਹੇ ਨੇ ਠੀਕ ਹੈ ਔਰ ਮੈਂ ਪਹਿਲਾਂ ਵੀ ਕਿਹਾ ਸੀ ਕਿ ਕਰਤਾਰਪੁਰ ਸਾਹਿਬ ਕੋਰੀਡੋਰ ਇਜ਼ ਅ ਵੈਰੀ ਵੈਰੀ ਇੰਪੋਰਟੈਂਟ ਇਸ਼ੂ ਜਿਹਦੇ ਉੱਪਰ ਬੀਜੇਪੀ ਆਪਣੀ ਪੂਰੀ ਪੋਲਿਟਿਕਸ ਖੇਲੇਗੀ ਔਰ ਮੈਨੂੰ ਇਹ ਵੀ ਕੋਈ ਵੱਡਾ ਸ਼ੌਕ ਨਹੀਂ ਪਏਗਾ ਕਿ ਇਹ ਕਰਤਾਰਪੁਰ ਸਾਹਿਬ ਕੋਰੀਡੋਰ ਤੋਂ ਪਹਿਲਾਂ ਕੋਈ ਐਸੇ ਬੌਮ ਬਲਾਸਟ ਹੋ ਜਾਣ ਜਿਹਦੇ ਨਾਲ ਕਹਿਣਗੇ ਦੇਖੋ ਜੀ ਇਹ ਤਾਂ ਬੜੇ ਖਾੜਕੂ ਆ ਗਏ ਟੈਰਰਿਜ਼ਮ ਹੋ ਗਈ ਹੈ ਮੈਂ ਬਿਲਕੁਲ ਵੱਡੀ ਗੱਲ ਕਰ ਰਿਹਾ ਕਿਉਂਕਿ ਇਹ ਸਾਡੀ ਇਹ ਦੇਸ਼ ਦੀ ਇਹ ਬਦਨਸੀਬੀ ਹੈਗੀ ਹੈ ਕਿ ਸਾਡੇ ਦੇਸ਼ ਵਿੱਚ ਐਸੇ ਲੋਕ ਬੈਠੇ ਨੇ ਇੰਟਰਨਲ ਲੋਕ ਐਕਸਟਰਨਲ ਦੇ ਬਾਅਦ ਦੀ ਗੱਲ ਹੈ ਇੰਟਰਨਲ ਫੋਰਸ ਤੁਸੀਂ ਇਹ ਸਾਰੇ ਅਲਰਟ ਆ ਉਹਨਾਂ ਸਾਰਿਆਂ ਨੂੰ ਖਾਰਜ ਕਰ ਦੇ ਨਹੀਂ ਮੈਂ ਖਾਰਜ ਨਹੀਂ ਕਰ ਰਿਹਾ ਫੌਜ ਮੁਖੀ ਦੇ ਬਿਆਨ ਨੂੰ ਖਾਰਜ ਮੈਂ ਸ਼ੁਰੂ ਤੋਂ ਇੱਕ ਗੱਲ ਕਹਿ ਰਿਹਾ ਕਿ ਟੈਰਰਿਜ਼ਮ ਦਾ ਥ੍ਰੈਟ ਪੰਜਾਬ ਨੂੰ ਹੈਗਾ ਦੀਨਾਨਗਰ ਹੋਇਆ ਪਠਾਨਕੋਟ 에ਅਰਫੋਰਸ ਅਟੈਕ ਹੋਇਆ ਮਕਸੂਦਨ ਤੇ ਪੁਲਿਸ ਸਟੇਸ਼ਨ ਤੇ ਹਮਲੇ ਹੋਏ ਨੇ ਕਸ਼ਮੀਰੀ ਮੁੰਡੇ ਆਰ ਇਨਵੋਲਵਡ ਸੋ ਦੇਰ ਇਜ਼ ਅ ਥ੍ਰੈਟ ਬਟ ਇਹ ਥ੍ਰੈਟ ਦੋ ਇਸ਼ੂ ਨੇ ਇਹ ਥ੍ਰੈਟ ਕਿੰਨਾ ਹਾਈ ਹੈ ਐਕਚੁਅਲੀ ਕਿੰਨਾ ਦੂਜਾ ਇਹਨੂੰ ਥ੍ਰੈਟ ਨੂੰ ਤੁਸੀਂ ਮੈਨੀਪੂਲੇਟ ਔਰ ਐਕਸਪਲੋਇਟ ਕੌਣ ਕਰ ਰਿਹਾ ਇਹ ਮੈਂ ਕਹਿੰਦਾ ਸਨਵਾਰੀਆ ਸਾਹਿਬ ਥ੍ਰੈਟ ਨੂੰ ਵਰਤ ਰਹੇ ਹੋ ਤੁਸੀਂ ਥ੍ਰੈਟ ਹੈ ਪੰਜਾਬ ਸਰਦੀ ਸੂਬਾ ਨੋ ਡਾਊਟ ਨੋ ਨੋ ਪੰਜਾਬ ਨੂੰ ਪਤਾ ਪੰਜਾਬ ਨੂੰ ਥ੍ਰੈਟ ਹੈਗਾ ਪਰ ਇਸ ਥ੍ਰੈਟ ਨੂੰ ਤੁਸੀਂ ਵਧਾ ਚੜਾ ਕੇ ਪੇਸ਼ ਕਰਦੇ ਹੋ ਨੋ ਸਵਾਲ ਹੀ ਮੈਂ ਆਊਟਰਾਈਟ ਇਹ ਪ੍ਰਪੋਜ਼ਲ ਨੂੰ ਰਿਜੈਕਟ ਕਰਦਾ ਹਾਂ ਪੰਜਾਬ ਵਿੱਚ ਮੈਂ ਕਿਹਾ ਸੀ ਜਦੋਂ ਵੀ ਟੈਰਰਿਸਟ ਦੀ ਗਰਦਨ ਤੇ ਹੱਥ ਪਊਗਾ ਕਸ਼ਮੀਰ ਵਿੱਚ ਉਹ ਚੰਡੀ ਉਹ ਪੰਜਾਬ ਵਿੱਚ ਆਊਗਾ ਔਰ ਪੰਜਾਬ ਵਿੱਚ ਹੁਣ ਜਿਹੜਾ ਮਾਹੌਲ ਉਹਨਾਂ ਨੂੰ ਮਿਲ ਰਿਹਾ ਹੈ ਬੜਾ ਕਲਟੀਵੇਟਿਵ ਮਾਹੌਲ ਮਿਲ ਰਿਹਾ ਹੈ ਜਿਹੜੀ ਸਰਕਾਰ ਤੁਸੀਂ ਕੈਪਟਨ ਸਾਹਿਬ ਤੁਹਾਡੇ ਹੁਣ ਮੇਰਾ ਸਵਾਲ ਫੇਰ ਇਹ ਹੈ ਫੌਜ ਮੁਖੀ ਕੈਪਟਨ ਸਾਹਿਬ ਦੀ ਤਾਰੀਫ ਕਰਦੇ ਪਏ ਆ ਨਾ ਮੈਂ
ਸਰਾਮੁਖੀ ਦੇ ਬਿਆਨ ਨੂੰ ਕੰਡਮ ਕਰ ਰਹੇ ਨੇ ਸਾਰੇ ਕੇ ਸਾਰੇ ਮੈਂ ਇਹ ਕਹਿਣਾ ਚਾਹੁੰਦਾ ਕੈਪਟਨ ਸਾਹਿਬ ਦੀ ਤਾਰੀਫ ਕੀਤੀ ਸਹੀ ਕੀਤੀ ਫੌਜ ਮੁਖੀ ਨੇ ਨੋ ਕੈਪਟਨ ਸਾਹਿਬ ਦੀ ਤਾਰੀਫ ਕੀਤੀ ਸਰਾਮੁਖੀ ਨੇ ਠੀਕ ਕੀਤੀ ਉਹਨਾਂ ਦੇ ਆਪਣੇ ਮਤਲਬ ਤੇ ਬਟ ਮੈਂ ਆਪਣਾ ਜੋ ਮੇਰੇ ਜੋ ਬੁਲਾ ਤੁਹਾਡੇ ਮੁਤਾਬਕ ਕੈਪਟਨ ਸਾਹਿਬ ਦੀ ਤਾਰੀਫ ਕਰਨੀ ਬੰਦ ਸੀ ਕਿ ਨਹੀਂ ਨਾ ਨਾ ਕਰਦੇ ਰਹੇ ਅਸੀਂ ਕੋਈ ਕੋਈ ਟਾਰਗੇਟ ਕਿਲਿੰਗ ਉਹਨਾਂ ਨੇ ਹੱਲ ਕੀਤੀਆਂ ਉਹਨੇ ਸਰਕਾਰ ਨੇ ਹੱਲ ਕੀਤੀਆਂ ਸਾਰੀਆਂ ਅਸੀਂ ਕੋਈ ਆਬਜੈਕਸ਼ਨ ਨਹੀਂ ਲਾਇਆ ਉਹਨਾਂ ਨੇ ਬੜਾਈ ਕੀਤੀ ਕਪਤਾਨ ਸਾਹਿਬ ਦੀ ਪੰਜਾਬ ਨੂੰ ਖਤਰਾ ਹੈ ਇਹ ਸਾਡੀ ਆਰਮਡ ਫੋਰਸਿਸ ਦਾ ਮਾਮਲਾ ਹੈ ਕਿ ਉਹਨੂੰ ਚੌਕਸ ਰਹਿ ਕਰੋ ਅਸੀਂ ਬਸ ਆਖਰੀ ਪਲਾਂ ਵਿੱਚ ਕਿਸ ਦੇ ਨਿਸ਼ਾਨੇ 'ਤੇ ਪੰਜਾਬ ਇਹ ਸਵਾਲ ਬਹੁਤ ਮਹੱਤਵਪੂਰਨ ਹੈਗਾ ਸਵਾਲ ਇਸ ਦੇ ਨਾਲ ਇਹ ਹੈਗਾ ਡਿਫੈਂਸ ਮਿਨਿਸਟਰੀ ਹੋਮ ਮਿਨਿਸਟਰੀ ਵਿਦੇਸ਼ ਮੰਤਰੀ ਇਹਨਾਂ ਦੇ ਬਿਆਨ ਕਿਉਂ ਨਹੀਂ ਆਉਂਦੇ ਗੇ ਫੌਜ ਮੁਖੀ ਦੇ ਇਹਨਾਂ ਦੇ ਬਿਆਨ ਪਹਿਲਾਂ ਕਿਉਂ ਆ ਜਾਂਦੇ ਉਹ ਆਪ ਸਿੱਧਾ ਇਸ ਕਰਕੇ ਨਹੀਂ ਕਿ ਉਹਨਾਂ ਕੋਲ ਇਹੋ ਜਿਹੀਆਂ ਹਾਲੇ ਇਨਪੁੱਟ ਪ੍ਰੋਸੈਸ ਇੰਟੈਲੀਜੈਂਸ ਜੋ ਹੁੰਦੀ ਹੈ ਮਿਲਦੀ ਹੈ ਤਾਂ ਉਹ ਕਲੈਕਸ਼ਨ ਤੋਂ ਬਾਅਦ ਕੋਲੇਟਿੰਗ ਹੁੰਦੀ ਹੈ ਫਿਰ ਡਿਸੈਮੀਨੇਟ ਹੁੰਦੀ ਹੈ ਉਹਨਾਂ ਕੋਲ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਹੈ ਹੋਮ ਮਿਨਿਸਟਰੀ ਹੈ ਡਿਫੈਂਸ ਮਿਨਿਸਟਰੀ ਹੈ CBI ਹੈ ਉੱਥੇ ਰੋ ਹੈ ਸਾਰੀਆਂ ਏਜੰਸੀਆਂ ਜੁੜੀਆਂ NI ਹੈ ਉਹਨਾਂ ਦੇ ਕੋਲ ਇਨਪੁੱਟਸ ਮਿਲਦੀ ਹੈ ਤਾਂ ਉਹ ਜਿਹਾ ਬਿਆਨ ਅਲਰਟ ਕਰਕੇ ਰੈੱਡ ਅਲਰਟ ਕਰਕੇ ਜਾਂ ਕੋਈ ਇਹੋ ਜਿਹੀ ਤਾਂ ਉਹ ਦੇ ਦੇਣ ਆਦੇਸ਼ ਸੂਬੇ ਦੀਆਂ ਸਰਕਾਰਾਂ ਨੂੰ ਤਾਂ ਕਿ ਅਲਰਟ ਰਹਿਣ ਵੈਸੇ ਵੀ ਚੁੱਪ ਚਪੀਤਿਆਂ ਵੀ ਕਾਰਵਾਈ ਕਰਨ ਦੀ ਲੋੜ ਹੈ ਪਰ ਮੈਂ ਇੱਥੇ ਇੱਕ ਗੱਲ ਕਰਨਾ ਚਾਹੁੰਦਾ KBG ਪੰਜਾਬ ਉਹ ਸੂਬਾ ਹੈ ਜਿਨ੍ਹਾਂ ਦੇ ਵਿੱਚ ਅਣਖੀ ਸੂਬਾ ਯੋਧਿਆਂ ਨੇ ਦੇਸ਼ ਦੀ ਏਕਤਾ ਅਖੰਡਤਾ ਕਾਇਮ ਰੱਖਣ ਵਾਸਤੇ ਇਹਨਾਂ ਜਵਾਨਾਂ ਨੇ ਮੈਂ ਕਹਿਣ ਦਿਆਂ ਨੌਜਵਾਨਾਂ ਨੇ ਸਾਥ ਦਿੱਤਾ ਪੈਣ ਦੀ ਜੰਗ 'ਚ ਸਬੂਤ ਦਿੱਤਾ ਅੱਗੇ ਮੋਰਚੇ 'ਤੇ ਪਹੁੰਚ ਕੇ ਪਿੰਡ ਵਾਲਿਆਂ ਨੇ ਉੱਥੇ ਜਾ ਕੇ ਰਾਸ਼ਨ ਪਾਣੀ ਲੈ ਕੇ ਫੌਜ ਦੀ ਪੂਰੀ ਕੰਧੇ ਨਾਲ ਕੰਧਾ ਜੋੜ ਕੇ ਮਦਦ ਕੀਤੀ ਟਰੱਕਾਂ ਵਾਲਿਆਂ ਨੇ ਅਮਨੀਸ਼ਨ ਬਾਕੀ ਭੇਜੇ ਉਹਨਾਂ ਨੂੰ ਉਹਨਾਂ 'ਤੇ ਸ਼ੰਕਾ ਕਰਨਾ ਉਹ ਬਿਲਕੁਲ ਜਾਇਜ਼ ਨਹੀਂ ਕੋਈ ਇੱਕ ਅੱਧਾ ਜੇ ਕੋਈ ਕਰਦਾ ਕੋਈ ਇਹੋ ਜਿਹੇ ਜੁਰਮ ਕਰਦਾ ਹੈ ਤਾਂ ਉਹਦੀ ਕਾਰਵਾਈ ਹੁੰਦੀ ਹੈ ਉਹ ਤਾਂ ਹੈ ਹੀ ਹੈ ਬੋਲ ਦੇ ਮੈਂ ਕਹਿ ਦਿੱਤਾ ਮਗਰ ਇਹ ਜਵਾਨੀ ਨੂੰ ਬਰਬਾਦ ਨਾ ਕੀਤਾ ਜਾਏ ਨੌਜਵਾਨਾਂ ਨੂੰ ਗੁੰਮਰਾਹ ਨਾ ਕੀਤਾ ਜਾਏ ਇਸ ਕਿਸਮ ਦੀ ਸਟੇਟਮੈਂਟ ਇਹ ਨੌਜਵਾਨਾਂ ਨੂੰ ਗੁੰਮਰਾਹ ਕਰਦੀ ਹੈ ਮਿਸਲੀਡ ਕਰਦੀ ਹੈ ਇੱਕ ਪਾਸੇ ਅਤੇ ਦੂਜੇ ਪਾਸੇ ਤੁਸੀਂ ਗਲਤ ਫਹਿਮੀ ਫੌਜ ਮੁਖੀ ਮੂੰਹ ਤੇ ਉਂਗਲ ਰੱਖ ਲੈਣ ਹਾਂਜੀ ਮੂੰਹ ਤੇ ਉਂਗਲ ਰੱਖ ਲੈਣ ਫੌਜ ਮੁਖੀ ਬੋਲਣ ਨਾ ਕੁਛ ਭਾਈ ਬੋਲਣ ਆਪਣੇ ਬੋਲਣ ਯੈਸ ਬੋਲਣ ਕਿ ਸਿਕਿਉਰਿਟੀ ਵਾਸਤੇ ਬਜਟ ਘੱਟ ਹੈ ਕੀ ਕਰੀਏ ਬਜਟ ਦਿਓ ਆਹ ਸੌਦੇ ਹੋ ਰਹੇ ਨੇ ਜਿਹੜੇ ਇਹਨਾਂ ਨੂੰ ਸਪੀਡ ਅਪ ਕਰੋ 15-30 ਸਾਲਾਂ ਤੋਂ ਤੋਪਾਂ ਆਉਣੀਆਂ ਸਨ ਹੁਣ ਇੱਕ ਦੋ ਸ਼ੁਰੂ ਹੋਈਆਂ ਇਹਦੇ ਤੇ ਕਾਰਵਾਈ ਕਰੋ ਫੌਜਾਂ ਨੂੰ ਪਲੀਜ਼ ਲੈਟ ਮੀ ਇਹਨੂੰ ਫੌਜ ਨੂੰ ਸ਼ਕਤੀਸ਼ਾਲੀ ਬਣਾਉਣਾ ਹੈ ਲਾਈਨ ਆਫ ਕੰਟਰੋਲ ਤੇ ਜ਼ਰੂਰਤ ਹੈਗੀ ਹੈ ਸੰਚਾਰ ਸਾਧਨਾ ਜ਼ਰੂਰਤ ਹੈਗੀ ਹੈ ਸੈਟੇਲਾਈਟ ਸਿਸਟਮ ਟੂਲ ਜ਼ਰੂਰਤ ਹੈਗੀ ਹੈ ਬਹੁਤ ਸਾਰੇ ਔਰ ਸਾਧਨਾ ਦੀ ਉੱਥੇ ਕਾਰਵਾਈ ਕਰੋ ਫੌਜ ਮੁਖੀ ਨਾ ਬੋਲਣ ਫੌਜ ਮੁਖੀ ਇਹੋ ਜਿਹਾ ਬੋਲਣ ਜੋ ਬਰੇਡ ਕਾਲੂ ਹੈ ਰਿਹਾ ਹੈ ਤੇ ਫਿਰ ਬੋਲੇ ਕੌਣ ਬੋਲੇ ਅਗਰ ਪੰਜਾਬ ਤੇ ਕੋਈ ਸਟੇਟਮੈਂਟ ਔਨ ਇੰਟਰਨਲ ਥ੍ਰੈਟ ਜਿਹੜੀ ਹੈ ਥਰੂ ਯੂ ਨੋ ਈਵਨ ਤੁਹਾਡਾ ਜਿਹੜਾ ਕਾਊਂਟਰ ਅਲਰਟ ਆਇਆ ਪੰਜਾਬ ਪੁਲਿਸ ਦਾ ਆਇਆ ਉਹਦੇ ਵਿੱਚ ਇਹ ਕਹਿ ਉਹਨਾਂ ਨੇ ਕਿਹਾ ਸੈਕਿੰਡ ਲਾਈਨ ਆਫ ਡਿਫੈਂਸ ਨੂੰ ਸਟਰੋਂਗ ਕਰੋ ਸੈਕਿੰਡ ਲਾਈਨ ਆਫ ਡਿਫੈਂਸ ਵਿਚ ਇਜ਼ ਮੈਂਡ ਬਾਈ ਬੇਸਿਕਲੀ ਦ ਸੈਂਟਰਲ ਆਰਮ ਪੁਲਿਸ ਫੋਰਸਿਸ ਐਂਡ ਦਾ ਪੰਜਾਬ ਪੁਲਿਸ ਉਹਦੇ ਵਿੱਚ ਆਰਮੀ ਦਾ ਕੋਈ ਰੋਲ ਨਹੀਂ ਹੈ ਠੀਕ ਹੈ ਈਵਨ ਪਠਾਨਕੋਟ ਜਿਹੜਾ ਅਟੈਕ ਹੋਇਆ ਸੀਗਾ ਉਹਦੇ ਵਿੱਚ NSG ਹੈਂਡਲਡ ਇਟ ਆਰਮੀ ਨੂੰ ਤਾਂ ਅਲਾਓ ਵੀ ਨਹੀਂ ਕੀਤਾ ਇਹਨਾਂ ਨੇ ਉਹਦੇ ਵਿੱਚ ਠੀਕ ਹੈ ਨਾ ਸੋ ਆਈ ਥਿੰਕ ਆਰਮੀ ਚੀਫ ਦੀ ਫੌਜ ਮੁਖੀ ਦੇ ਬਿਆਨ ਤੋਂ ਬਾਅਦ ਇਹ ਅਲਰਟ ਅਗਰ ਇਹਨਾਂ ਦਾ ਆਪਸ ਵਿੱਚ ਕੋਈ ਕਨੈਕਸ਼ਨ ਹੈ ਜਾਂ ਨਹੀਂ ਮੈਂ ਕਹਿਣਾ ਹੈਗਾ ਕਿ ਅਗਰ ਇਹ ਜਿਹਾ ਸਟੇਟਮੈਂਟ ਪੰਜਾਬ 'ਤੇ ਆਉਣੀ ਸੀ ਫਸਟ ਕੁਐਸਚਨ ਇਜ਼ ਕਿ ਇੰਨੀਆਂ ਸਟੇਟਮੈਂਟਸ ਕਿਉਂ ਦਿੰਦਾ ਜਨਰਲ ਰਾਵਤ ਇੱਕ ਨਹੀਂ 3-4 ਵਾਰੀ ਕਹਿ ਰਿਹਾ ਪੰਜਾਬ ਨੂੰ ਫਸਟਲੀ ਕੁਐਸਚਨ ਸਸਪੈਸ਼ਨ ਰਾਈ ਸੈਕਿੰਡਲੀ ਅਗਰ ਇਹ ਕਹਿਣਾ ਸੀਗਾ ਤਾਂ ਹੋਮ ਮਿਨਿਸਟਰ ਆਫ ਇੰਡੀਆ ਜਿਹੜਾ ਰਿਸਪੋਂਸੀਬਲ ਹੈ ਫੋਰ ਇੰਟਰਨਲ ਸਿਕਿਉਰਿਟੀ ਹੀ ਸ਼ੁੱਡ ਮੇਕ ਅ ਸਟੇਟਮੈਂਟ ਔਰ ਤੁਸੀਂ ਦੇਖੋ ਪੰਜਾਬ ਪੁਲਿਸ ਨੇ ਟੈਰਰਿਜ਼ਮ ਦੇ ਉੱਪਰ ਕਾਫੀ ਜ਼ਬਰਦਸਤ ਹਮਲੇ ਕੀਤੇ ਇਹ BJP ਸ਼੍ਰੋਮਣੀ ਅਕਾਲੀ ਦਲ ਤੋਂ ਟੈਰਰਿਜ਼ਮ ਦੇ ਕੇਸਿਸ ਹੀ ਨਹੀਂ ਸੋਲਵ ਹੋਏ ਇਹ ਵੱਡੇ ਆਪਣੇ ਆਪ ਨੂੰ ਬਣਾਉਂਦੇ ਨੇ ਸਿਕਿਉਰਿਟੀ ਦੇ ਐਕਸਪਰਟ ਇਹਨਾਂ ਤੋਂ ਸੋਲਵ ਹੀ ਨਹੀਂ ਹੋਏ After all the killings of the RSS were solved after Amrinder Singh came to power. It takes time, sir. Maur Mandi da blast kinne karwaya? Sarkar da nahi honda. Inna de time hoya Maur Mandi da blast. Theek hai? During the Shromani Akali Dal BJP rule. Did they know about it? So, ek galla kehni hai badhiya. Ek actually, main tuhanu asli gal dass rihan. Eh Lok Sabha election aa rahiyan ne. Eh hun game nu change karan di koshish kar rahe ne. Ke dekho ji, Punjab da Punjab nu jehdi sarkar hai, oh, ਬਚਾ ਨਹੀਂ ਸਕੇਗੀ
ਉਹ ਇਟ ਇਜ਼ ਇਨਕੇਪੇਬਲ ਤੇ ਫਿਰ ਕਪਤਾਨ ਸਾਹਿਬ ਦੀ ਤਾਰੀਫ ਕਿਉਂ ਮੈਨੂੰ ਸਵਾਲ ਦਾ ਜਵਾਬ ਨਹੀਂ ਮਿਲਦਾ ਇਹ ਦੇਖੋ ਰਾਵਤ ਨੇ ਪਹਿਲੀ ਸਟੇਟਮੈਂਟ ਵਿੱਚ ਕਪਤਾਨ ਦੀ ਡਿਫੈਂਸ ਨਹੀਂ ਕੀਤੀ ਉਹਨੇ ਸਿੱਧਾ ਹਮਲਾ ਕੀਤਾ ਆਈ ਥਿੰਕ ਇਹਨੂੰ ਜਨਰਲ ਰਾਵਤ ਨੂੰ ਕਿਤੇ ਨਾ ਕਿਤੇ ਪ੍ਰੈਸ਼ਰ ਆਇਆ ਹੈ ਕਿ ਯੂ ਵਾਟਰ ਡਾਊਨ ਯੋਰ ਸਟੇਟਮੈਂਟ ਉਸ ਕਰਕੇ ਕੈਪਟਨ ਸਾਹਿਬ ਨੇ ਬਾਹਰਲੇ ਮੁਲਕਾਂ 'ਚ ਇੱਥੇ ਵੀ ਕਿਹਾ ਕਿ ਫੌਜ ਇਜ਼ ਏ ਅਪੋਲੀਟੀਕਲ ਨਾਨ ਪੋਲੀਟੀਕਲ ਹੈ ਉਹ ਇੰਟਰਫੇਅਰ ਨਾ ਕਰੇ ਜੋ ਸਿਆਸਤ ਤੋਂ ਦੂਰ ਰਹੇ ਇਸ ਕਰਕੇ ਸੈਨਾ ਮੁਖੀ ਤੋਂ ਥੋੜ੍ਹਾ ਜਿਹਾ ਉਹਨੂੰ ਝਟਕਾ ਲੱਗਾ ਕਿ ਮੈਂ ਇਹ ਗਲਤ ਬੋਲ ਗਿਆ ਇਸ ਵਾਸਤੇ ਉਹਨੇ ਪੰਜਾਬ ਦੇ ਚੀਫ ਮਿਨਿਸਟਰ ਤਾਰੀਫ ਕੀਤੀ ਹੈ ਪੰਜਾਬ ਦਾ ਚੀਫ ਮਿਨਿਸਟਰ ਜਿਹੜਾ ਉਹ 'ਚ ਬੜੀ ਸ਼ਕਤੀ ਹੈ ਜਿੱਦਾਂ ਹੁਣ ਦੱਸਿਆ ਗਿਆ ਕਿ ਸਾਰੀਆਂ ਪ੍ਰੋਬਲਮ ਸੋਲਵ ਕਰਨ ਵਾਸਤੇ ਉਹ ਯਤਨਸ਼ੀਲ ਨੇ ਤੇ ਸਿਕਿਉਰਿਟੀ ਦਾ ਪਤਾ ਨਹੀਂ ਹੈਗਾ ਉਹਨਾਂ ਨੂੰ ਬਹੁਤ ਧੰਨਵਾਦ ਬ੍ਰਿਗੇਡੀਅਰ ਕਾਲੋ ਤੁਹਾਡਾ ਮੇਜਰ ਐਪੀ ਸਿੰਘ ਤੁਹਾਡਾ ਮਨਜਿੰਦਰ ਸਿੱਧੂ ਤੁਹਾਡਾ ਅਤੇ ਵਿਕਰਮਜੀਤ ਸਿੰਘ ਤੁਹਾਡਾ ਬਹੁਤ ਧੰਨਵਾਦ ਕਿਸ ਦੇ ਨਿਸ਼ਾਨੇ 'ਤੇ ਪੰਜਾਬ ਇਸ ਚਰਚਾ ਵਿੱਚ ਤੁਹਾਨੂੰ ਸਮਝ ਆ ਗਈ ਹੋਵੇਗੀ ਕਿਸ ਦੇ ਨਿਸ਼ਾਨੇ 'ਤੇ ਪੰਜਾਬ ਕਿਉਂਕਿ ਪੰਜਾਬ ਆਪਦੀ ਰੱਖਿਆ ਕਰਨ ਲਈ ਆਪ ਜਾਣਦਾ ਹੈ ਪੰਜਾਬ ਦੀ ਜਵਾਨੀ ਨੂੰ ਪਤਾ ਹੈਗਾ ਕਿ ਸਰਹੱਦਾਂ 'ਤੇ ਲੜਨਾ ਕਿਵੇਂ ਹੈਗਾ ਅਤੇ ਪੰਜਾਬ ਦੀ ਜਵਾਨੀ ਜੋ ਕੋਈ ਖਤਰਾ ਹੈਗਾ ਅਤੇ ਪੰਜਾਬ ਦੀ ਜਵਾਨੀ ਨਾਲ ਉਹਨਾਂ ਦੇ ਜਿਹੜੇ ਦੁੱਖੜੇ ਹੈਗੇ ਆ ਉਹ ਸਾਂਝੇ ਕੀਤੇ ਜਾਣ ਉਹਨਾਂ ਨਾਲ ਡਾਇਲੋਗ ਕੀਤਾ ਜਾਵੇ ਇਹ ਗੱਲਬਾਤ ਦਾ ਰਸਤਾ ਬੰਦ ਕਰਕੇ ਸਿਰਫ ਬਿਆਨਬਾਜ਼ੀਆਂ ਕਰਕੇ ਪੰਜਾਬ ਦੇ ਮਾਹੌਲ ਨੂੰ ਵਿਗਾੜਨ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਹੈਗੀ ਆ ਉਸ ਤੋਂ ਅਲਰਟ ਰਹਿਣਾ ਚਾਹੀਦਾ ਪੰਜਾਬ ਨੂੰ ਬਹੁਤ ਧੰਨਵਾਦ